प्राइम एशिया टैलीविजन वेख रहे समुचे दर्शकों दविंदर सिंह बैनीपाल वालों प्यार अदब सहित सत श्री अकाल। प्राइम टाइम विद बैनीपाल विच तुहाडा सभना का हार्दिक स्वागत है। दोस्तों प्राइम एशिया के वेड़े बहुत ही अज मंझे हुए हंडे हुए उमदा किस्म के कलाकार पहुँचे ने। वो बहुपक्षी शख्सियत ने, वो एक उगे कॉमेडियन ही नहीं, वो राइटर ने, वो एक्टर ने, वो डायरैक्टर ने। बहुत सारिया स्टेजिज़ के नाल नाल उन्होंने बहुत सारे व्डे रियलिटी शोज़ के भी अपनी प्रतिभा का कमाल विखाया। चार चौफेरे उन्होंने नाम में लोग चर्चा कर लगे तो अश अश हो उठी। बहुत सारिया थावान के उत्ते हज़ारा की गिनती के शोज कर चुके हैं। बहुत सारे टैलीविजन प्रोग्राम, बहुत सारिया फिल्मों के अपने फन का मुजहरा कर चुके हैं। सो मेरी मुराद है तुहाडे सभना दे चहेते अदाकार दीपक राजा जी तो। अज उन्होंने मैं कॉमेडियन नहीं कहाँगा क्योंकि वह एक मुकम्मल कलाकार ने। आओ सब तो पहला दीपक राजा जी का स्वागत करते हैं और फिर बहुत सारिया खुलियां गल्लां बातें होणगियां। दीपक जी जी हाँ, सत श्री अकाल जी। सब तो पहले प्राइम एशिया देख रहे सारे दर्शकों को दीपक राजा वालों क्रिसमस दियां बहुत सारिया मुबारकां ते नवें साल दियां ढेर सारिया मुबारकां तुहाडे रिश्तेदारां नूं भी, मामा चाचा फुफड़ ताया ताई भूआ चाची मामी मम्मी डैडी भैण भरा दादा दादी परदादा परदादी नाना नानी पोता पोती दोता दोती टिंकू चिंकू पप्पू चप्पू राजू काजू ते प्राइम एशिया के सारे दर्शकों नूं नवें साल दियां बहुत बहुत मुबारकां। रब तुहानूं सारिआं नूं चढ़दी कला च रखण। लव यू ऑल। कैमरामैन साडा गगन रह गया जी, मैं कहा शायद विच जिक्र होगा। जलंधर दूरदर्शन शो वेखे जी, फिर बहुत सारिया फिल्मों के मेरा ख्याल जिक्र जो काम रहा लाफ्टर चैलेंज जदों सैवन नूं तुसीं जाके उत्थे खड़े पिंड दे विच पता लग गया कि जलंधरों चल के कोई मुंडा आया जी जी जी। ये सारे सफर नूं जे आपां क्योंकि एक एक करके आपां अगे वधणा जी, मैनूं दसो ये चिणक किवें लगी इधर नूं थिएटर वालों इधर नूं स्टेज वालों किवें वधे जी। सब तो पहला जिक्र करांगा दुआबा कॉलेज जलंधर दा जी, जिथों ये चिणक लगी जी जी। यूथ फैसटिवल करते हुए मैं तीन बार गोल्ड मैडल उत्थे जितया जी, यूथ फैसटिवल च। हाँ जी, यूथ फैसटिवल दे विच थिएटर चों कॉमेडी चों। ओ दुआबा कॉलेज विच रहिंदे रहिंदे हुए मैनूं गुरप्रीत कुग्गी होणा कोलों, वाह, चाचा रौनकी राम होना कोलों बहुत कुछ सीखण दा मौका मिलिया। बलविंदर बिक्की जी कोलों, बलविंदर बिक्की भाजी जिन्हां नूं चाचा रौनकी राम सारी दुनिया जानदी उहनां ने, ते बहुत कुछ सीखण दा मौका मिलिया। बहुत वधिया इंसान भी है उह, ते उह मेरे उस्ताद जी रहे कुग्गी भाजी, ते उह ऐसी तैयारी करवाई ते फिर यूथ फैसटिवल दे विच फिर जिथे भी गए मार के मारे हर जगह तो इनाम लैके आए ते गोल्ड मैडल जिते सी। दुआबा कॉलेज जलंधर तो बाद दूरदर्शन केंद्र जलंधर जी जी, उत्थे प्रोग्राम एक चलता हुंदा सी लिशकारा जिन्हां दे डायरैक्टर सन हरजीत सिंह होणी, वाह, वो प्रोग्राम बहुत हिट होया। उहदे विच साडी राजा बाजा ते कुग्गी भाजी उहनां दी हॉलदार बांदे हुंदे सी कुग्गी भाजी, ओ चौरिया पेशकारी कमाल दी हुंदी, चौरिया कहना जदा और जुत्ती बड़ी बोना ही, ओहो मैं जुत्ती बड़ी भराउणी हूं इधर आओ। सो उहनां दा वह अंदाज ते वह राजा बाजा दी साडी जोड़ी वह लोगों ने बहुत पसंद कीते। असीं बहुत सारियां स्किटां बहुत सारे गैग्स कीते लोगों ने पसंद कीते। सो दूरदर्शन केंद्र जलंधर का भी बहुत सारे कलाकारों नूं एक मुकाम ते पहुंचाउण दा बहुत वड्डा हाथ है। बिल्कुल। सो उस तो बाद सानूं जसपाल पट्टी हुणां नाल जुड़न दा मौका मिलिया। कमाल दे इंसान, बहुत बहुपक्षी शख्सियत, बहुत अच्छे राइटर जी, कलमकार और बहुत ही वधिया कार्टूनिस्ट। ਪਹਿਲਾਂ ਪਹਿਲ ਕਾਰਟੂਨ ਲੋਕ ਉਹਨਾਂ ਦੇ ਬੜੇ ਤਜਬ ਨਾਲ ਪੜ੍ਹਦੇ ਜੀ। ਮੈਂ ਕਹਿੰਦਾ ਉਹ ਸ਼ਗੂਫੇ ਦਾ ਇੰਤਜ਼ਾਰ ਕਰਦੇ ਹੁੰਦੇ ਸੀਗੇ। ਭੱਟੀ ਸਾਹਿਬ ਅਗਰ ਸਬਜ਼ੀਆਂ ਮਹਿੰਗੀਆਂ ਹੋਣੀਆਂ ਤਾਂ ਉਹਨਾਂ ਨੇ ਭਾਬੀ ਜੀ ਨੂੰ ਸਬਜ਼ੀਆਂ ਦਾ ਹਾਰ ਲੈ ਕੇ ਦਿੱਤਾ। ਪਿਆਜ ਮਹਿੰਗੇ ਹੋਏ ਤਾਂ ਭਾਬੀ ਨਾਲ ਜਾ ਕੇ ਬੈਂਕ 'ਚ ਜਮ੍ਹਾਂ ਕਰਾਉਣ ਚਲੇ ਗਏ। ਬਿਲਕੁਲ। ਪੈਟਰੋਲ ਮਹਿੰਗਾ ਹੋਇਆ ਤਾਂ ਘੋੜਾ ਕੱਢ ਲਿਆ। ਬਿਲਕੁਲ। ਸੋ ਇੱਦਾਂ ਦੇ ਸ਼ਗੂਫੇ ਸਿਰਫ ਭੱਟੀ ਸਾਹਿਬ ਛੱਡਦੇ ਹੁੰਦੇ ਸੀ। ਉਹਨਾਂ ਨੂੰ ਵੀ ਸਲਾਮ ਆ ਜੀ, ਉਹਨਾਂ ਕੋਲ ਬਹੁਤ ਕੁਝ ਸਿੱਖਣ ਦਾ ਮੌਕਾ ਮਿਲਿਆ। ਮੈਂ ਤੇ ਸੁਨੀਲ ਗਰੋਵਰ ਸਾਹਿਬ ਜਿਹਨੂੰ ਗੁੱਥੀ ਗੁੱਥੀ ਨਾਮ ਨਾਲ ਜਾਣਦੇ ਅੱਜ ਕੱਲ੍ਹ ਸੀ, ਅਸੀਂ ਸਟਾਰਟ ਕੀਤੇ ਬਹੁਤ ਸਾਰੇ ਸ਼ੋਜ਼ ਕੀਤੇ ਭੱਟੀ ਸਾਹਿਬ ਨਾਲ, ਬਹੁਤ ਸਾਰੇ ਅਸੀਂ ਸੀਰੀਅਲਸ ਕੀਤੇ ਔਰ ਉਹਨਾਂ ਦੇ ਨਾਲ ਰਹਿੰਦੇ ਹੋਏ ਜੀਜਾ ਜੀ ਫਿਲਮ ਜਿਹੜੀ ਉਹ ਬਹੁਤ ਕਮਾਲ ਦੀ ਫਿਲਮ ਸੀ। ਉਹ ਪੂਰੇ ਵਰਲਡ ਵਾਈਡ ਲੋਕਾਂ ਨੇ ਅੱਜ ਤੱਕ ਵੀ ਉਹ ਦੇਖਦੇ ਆ ਔਰ ਪਸੰਦ ਕਰ ਰਹੇ ਉਸ ਫਿਲਮ ਨੂੰ, ਜੀਜਾ ਜੀ ਨੂੰ। ਹੁਣ ਦੀਪਕ ਨੇ ਮੈਂ ਵੇਖਿਆ ਕਿ ਬਹੁਤ ਸਾਰੇ ਹੈਟ੍ਰਿਕ ਮਾਰੇ ਨੇ ਜੀ, ਮੈਨੂੰ ਇਹ ਦੱਸਿਓ ਜਿਸ ਤਰ੍ਹਾਂ ਜ਼ਿਕਰ ਕੀਤਾ ਸ਼ੁਰੂਆਤ ਹੀ ਤੁਹਾਡੀ ਸਾਬਤ ਕਦਮੀ ਹੋਈ, ਇੰਨੇ ਹੰਢੇ ਮੰਝੇ ਕਲਾਕਾਰ ਜਿਸ ਜਿਹੜੇ ਮੇਰੇ ਸਾਹਮਣੇ ਇਸ ਵਕਤ ਬੈਠੇ ਨੇ ਦਰਸ਼ਕ ਵੇਖ ਰਹੇ ਨੇ, ਦੀਪਕ ਰਾਜਾ, ਮੈਨੂੰ ਇਹ ਦੱਸਿਓ, ਮੈਂ ਕਈ ਵਾਰੀ ਕੱਲ੍ਹ ਵੀ ਇੱਕ ਕਲਾਕਾਰ ਮੇਰੇ ਕੋਲ ਆਏ ਸਨ, ਉਹਨਾਂ ਨਾਲ ਮੈਂ ਇਹੋ ਹੀ ਗੱਲ ਕਰ ਰਿਹਾ ਸੀ, ਉਹ ਵੀ ਬਹੁਤ ਕਮਾਲ ਦਾ ਗਾਉਂਦੇ ਜੀ, ਤੁਸੀਂ ਥੀਏਟਰ ਦੇ ਵਿੱਚ ਤੁਸੀਂ ਸਟੇਜ ਦੇ ਉੱਤੇ ਬਹੁਤ ਕਮਾਲ ਦੀ ਅਦਾਕਾਰੀ ਕਰਦੇ ਜੀ, ਮੈਂ ਖੁਦ ਮਹਿਸੂਸ ਕਰ ਰਿਹਾ
कि जिथे दीपक राजा अज कदबुत होना चाहिदा सी, जिड्डा वड्डा मुकाम होना चाहिदा सी इन्ने वधिया आर्टिस्ट दा, मैं खुद महसूस करदा कि वह मुकाम नहीं। तुसी कदी इह गल महसूस कीती? जिस तरह तुसी पहला भी जिक्र किया जी कि बहुत ही मतलब मुकम्मल आर्टिस्ट वधिया, मुकम्मल ते आर्टिस्ट कोई हो ही नहीं सकता, मुकम्मल सिर्फ वही है वाहिगुरु जी जिहड़ा सारी दुनिया नूं मतलब रहमता बख्शदा। बाकी रह गई गल पहचान दी, किसी दी इस फिल्म इंडस्ट्री दे विच मैनूं 12 साल हो गए हुण बॉम्बे सैट होया नूं, किसी दी पहचान घट है किसी दी ज़्यादा बनती है, लेकिन एक वक्त हुंदा, वक्त आउंदा सारयां दा बिल्कुल, ते वो वक्त जदों आंदा है ते उस वेले वो सारे पहचाना भी बन जांदियां। लेकिन मैं बच्चन साहब ना भी अक्सर मतलब शोज भी किए उन्होंने, यह वड्डे वड्डे आर्टिस्टां दा कहना कि असी हले तक लर्नर सिख रहे हैं। बिल्कुल सिखता रहिंदा सारी उम्र इंसान, ठीक है। दलीप साहब उन्होंने मुकम्मल यूनिवर्सिटी कहिंदे लोग, लेकिन वह हले तक सिख रहे हैं। सो मेरे वर्गे हजारां लखां आर्टिस्ट जिहड़े आ चाहे वह बॉम्बे है या कितें भी है, मैं समझदा कि वह सिख रहे, सीखण की एक पद्धति तो बंदा अगे वधदा जांदा वा, ते वह रस्ते बहुत सारे कलाकार मिलते हैं और बहुत सारिया मंजिल उन्हें हले फतेह। सवाल सीखण का नहीं कि तुम सीख गए या नहीं जी, सवाल इस गल का कि मैं बहुत सारे कच्च घरड़ कलाकार वेखना अदाकार वेखना है जी जिन्हों तो प्रोपर हाले तक डायलॉग नहीं बोले जाते, इमोशन तो लियाने गल दूर दी जी, जी, जी। वो बहुत वे वे नाम लोगों के दिलों च बनाई फिरते व्डिया व्डिया फिल्म करी जाते, मेरा सवाल ये है। मैं बिल्कुल ठीक है, लेकिन इस मैनू नहीं लगता कि अपना मैं किसी पासों किसी चीज़ नालों कोई कलाकार मैं घट हैगा, ये मैं कह नहीं रहा कि तुसी घट हो, मैं कह रहा कि तुसी मैं तो मेरे शब्द ये कि मुकम्मल कलाकार हो, तुसी स्टेज पर गए, तुसी कोई थिएटर किया, तुसी कोई फिल्म छोटा रोल किया वड्डा किया बाकमाल किया। सवाल इस गल का है कि जिथे अज दीपक राजा का कद बुत होना चाहिए सी इन्ने मंझे ते हंडे हुए कलाकार का जी, साडियां नज़रां च किते कदाई तुसी आउंदे हो, मेरा सवाल ये है। मैं उही कह रहा कि मैं बॉम्बे एक्चुअली पंजाब नालों पर बॉम्बे वालों नूं भी असीं देखदे रहिंदे हां जी, नहीं नहीं पंजाब बॉम्बे आन दे नाल बहुत सारे हिंदी प्रोग्राम्स नाल मैं जुड़िया जी, सीरियल्स दे नाल जुड़िया जी, जिहदा शायद इत्थे जिक्र नहीं जां पंजाबी लोग ज़्यादा शायद ओह नहीं देखदे। अच्छा जी, ते हिंदी फिल्मां भी हुण मैं कर रहा। अच्छा जी, लिख भी रहा और उसनूं डायरैक्ट भी करांगा। अच्छा जी, ते हर कलाकार अपना एक अपने टैंपरामेंट दे हिसाब दे नाल ओह तुरदा रहिंदा, जिहनूं कहिंदे मस्त चाल चलदा रहिंदा। हाँ, वो कई बारी मतलब बहुत सारे कलाकार बहुत सारिया चीज़ा करके वो लोगों को लगता कि ये ज़्यादा कुछ कर रहे थे वो घट कर रहे नहीं, पर मैं अपने जो भी मैं कर रहा मैं सैटिस्फाई हूँ, सैटिस्फाई मैं सैटिस्फाई हाँ, और अगे भी जो करांगा वो मैं अपने हिसाब के नाल मतलब लोग उसनों पसंद भी करनगे, लेकिन हाँ थोड़ा स्लो कर रहे हो जिस हिसाब ना तुसी कह रहे हो, मैं बहुत जल्द वो लोगों का वो शिकवा भी क्योंकि मैं वेख रहा कि बहुत सारे जिहड़े अजकल इस दुनिया के धरातल से छाए हुए कलाकार ने उन्हां नालों तुसी सीनियर भी हो, और पंच का तुहानू पता है कि पंच छड़ना कित्थों है चकना कित्थों है, तुहानू पता है कि स्टेज पर जाके मूवमेंट कित्थों करनी है जी, मैं इस बना से कह रहा सी। सो हुण मैं तुहानू पुछना चाहुंदा है घुग्गी साहब ना चाचा रौनकी राम जी नाल तुसी काफ़ी समा पहला बिताया जी, तो हुण भी उन्हां दे टच च? बिल्कुल जी, हुण भी टच च है, ते मैं अक्सर जदों मैं हाँ फिल्म एक दो फिल्मां उन्हां नाल कीतियां जिस तरह तुसीं जीजा जी फिल्म का जिक्र किया और थोड़ी काफ़ी पहला दी फिल्म है, लेकिन हुण भी बॉम्बे जदों साडी मुलाकात हुंदी हाँ ठीक है, हुण असीं कट्ठी फिल्म कीतियां काफ़ी टाइम हो गया, चाचा रौनकी राम हुणां नाल या घुग्गी भाजी नाल फिल्म कीतियां काफ़ी टाइम हो गया, पर कपिल घुग्गी भाजी सारे आर्टिस्टां नाल असीं टच है, उत्थे मिलदे रहिंदे आ, वो एक हर मैं तुम दस्या ना कि हर कलाकार एक अलग चीज़ अलग कर रहा है, जरूरी नहीं कि एक अगर कलाकार फिल्मा कर रहा है तो दूजा कलाकार भी फिल्मा ही करे, हो सकता दूजा कलाकार उस तो भी ज्यादा बिजी हो पर वो दूसरे किसी काम च बिजी हो, उस फील्ड दे विच कुछ होर कर रहा हो। सो घुग्गी भाजी राजनीति दे विच भी थोड़ा सक्रिय हुए सीगे, सो हर मैं उत्थे मिलदे रहने बिल्कुल इन टच च हैगे जी आपां जी। दीपक जी, जिस तरह तुसी दस रहे हो कि अजकल मुंबई दे विचों तुसी काफ़ी कुछ कर रहे हो, फिल्मां भी लिख रहे हो, हुण उस तो पहला आपां थोड़ा पिछे चलते हैं जी, जलंधर दूरदर्शन ने तुहानूं काफ़ी प्रसिद्धि दवाई, उस तो बाद अगला रुख तुसी किधर नूं अख्तियार किया जी? फिर दूरदर्शन जलंधर च रहिंदे होए जी असीं मतलब वो जोड़ी जिस तरह जिक्र कीता राजा बाजा ते घुग्गी भाजी दी साडी जोड़ी बड़ी हिट होई, असीं पंजाब दे विच बहुत सारे फेमस जिहड़े मेले करदे सी, हाँ जी करदे सी, बहुत सारे सिंगरां नाल शोज कीते, फिर बाहर दुनिया च भी घूमन दा मौका मिलिया, अमेरिका दे काफ़ी टूर लाया सी, होर मुल्कां च भी घूमे,
ਤੇ ਉਸ ਤੋਂ ਬਾਅਦ ਨਾਲੇ ਹੀ ਫਿਰ ਅਸੀਂ ਜਸਪਾਲ ਭੱਟੀ ਹੁਣਾਂ ਨਾਲ ਜੁੜਨ ਦਾ ਮੌਕਾ ਮਿਲਿਆ ਜੀ। ਤੇ ਫਿਰ 2005 ਦੇ ਵਿੱਚ ਇੱਕ ਸ਼ੋਅ ਸ਼ੁਰੂ ਹੋਇਆ ਦਾ ਗ੍ਰੇਟ ਇੰਡੀਅਨ ਲਾਫਟਰ ਚੈਲੰਜ, ਉਹ ਸ਼ੋਅ ਦੇ ਵਿੱਚ ਚੈਲੰਜ ਕਬੂਲਿਆ। ਹਾਂਜੀ ਹਾਂਜੀ, ਉਹ ਸ਼ੋਅ ਦੇ ਵਿੱਚ ਪਹਿਲਾਂ ਤਾਂ ਪੂਰੇ ਆਲ ਓਵਰ ਇੰਡੀਆ ਦੇ ਵਿੱਚ ਉਹਨਾਂ ਨੇ 50 ਕਾਮੇਡੀਅਨ ਇਕੱਠੇ ਕੀਤੇ। ਅੱਛਾ ਜੀ, ਬਹੁਤ ਹਜ਼ਾਰਾਂ ਕਾਮੇਡੀਅਨ ਦੇ ਵਿੱਚੋਂ, ਤੇ ਉਹਨਾਂ 50 ਦੇ ਵਿੱਚੋਂ ਆਪਾਂ ਸਿਲੈਕਟ। ਹਾਂਜੀ ਹਾਂਜੀ, ਘੁੱਗੀ ਭਾਅ ਜੀ ਵੀ, ਭਗਵੰਤ ਮਾਨ। ਹਾਂਜੀ ਹਾਂਜੀ, ਉਹ ਸਾਰੇ ਅਸੀਂ 3-4 ਪੰਜਾਬ ਤੋਂ ਸਿਲੈਕਟ ਹੋਏ। ਅੱਛਾ, ਫਿਰ ਉੱਥੇ ਉਹਨਾਂ ਦੇ ਵਿੱਚ ਕੰਪੀਟੀਸ਼ਨ ਹੋਇਆ, ਫਿਰ ਮੈਂ ਟੌਪ 10 ਚ ਸਿਲੈਕਟ ਹੋਇਆ। ਅੱਛਾ ਜੀ, ਫਿਰ ਉਹ ਉਸ ਵਕਤ ਤੱਕ ਟੌਪ 10 ਦੇ ਵਿੱਚ ਭਗਵੰਤ ਮਾਨ ਤੇ ਗੁਰਪ੍ਰੀਤ ਘੁੱਗੀ ਜੀ ਸੀ ਜਾਣੇ? ਹਾਂਜੀ ਹਾਂਜੀ ਸੀਗੇ ਜੀ। ਅੱਛਾ ਜੀ, ਤੇ ਫਿਰ ਟੌਪ 7 ਦੇ ਵਿੱਚ ਸਿਲੈਕਟ ਹੋਏ। ਅੱਛਾ ਜੀ, ਫਿਰ ਕੁਝ 2-3 ਐਪੀਸੋਡ ਇਸ ਤਰ੍ਹਾਂ ਦੇ ਟੈਲੀਕਾਸਟ ਹੋਏ ਉੱਥੇ ਮੇਰੇ ਕਿ ਜਿਹੜੇ ਕਿ ਕਰੋੜਾਂ ਲੋਕਾਂ ਨੇ ਦੇਖੇ, ਬਲਾਸਟ ਹੋਇਆ, ਬਹੁਤ ਸਰਾਏ ਗਏ ਜੀ। ਤੇ ਫਿਰ ਉਹ ਮਤਲਬ ਉਸ ਤੋਂ ਬਾਅਦ ਫਿਰ ਚੱਲ ਸੋ ਚੱਲ ਉਹ ਲਾਫਟਰ ਚੈਲੰਜ, ਉਹ ਉਹਨਾਂ ਦੇ ਡਾਇਰੈਕਟਰ ਪੰਕਜ ਸਾਰਸਵਤ ਸਨ, ਤੇ ਉਹਦੇ ਵਿੱਚ ਜਿਹੜੇ ਜੱਜ ਹੈ ਉਹ ਸ਼ੇਖਰ ਸੁਮਨ ਤੇ ਸਿੱਧੂ ਸਾਹਿਬ ਨੇ, ਮਤਲਬ ਜਿਹੜੇ 24 ਘੰਟੇ ਹੱਸਦੇ ਰਹਿੰਦੇ ਨੇ। ਅਕਸਰ ਲੋਕੀ ਸਾਨੂੰ ਪੁੱਛਦੇ ਯਾਰ ਉਹ ਇੰਨਾ ਹੱਸਦਾ ਕਿਉਂ ਬੰਦਾ, ਮੈਂ ਕਿਹਾ ਪਤਾ ਨਹੀਂ, ਏਦਾਂ ਲੱਗਦਾ ਕਿਸੇ ਨੇ ਚਾਬੀ ਦੇ ਕੇ ਛੱਡਤਾ ਤੇ ਬੰਦ ਕਰਨਾ ਭੁੱਲ ਗਿਆ। ਸੋ ਲੇਕਿਨ ਉਹ ਹੱਸਦਾ ਚਿਹਰਾ ਹਰ ਇੱਕ ਨੂੰ ਚੰਗਾ ਲੱਗਦਾ ਨਾ, ਉਹ ਮਤਲਬ ਇੱਕ ਮੋਟੀਵੇਸ਼ਨ ਮਿਲਦੀ, ਇੱਕ ਸਾਨੂੰ ਹਰ ਇੱਕ ਨੂੰ ਐਨਰਜੀ ਮਿਲਦੀ ਹੈ, ਖਾਸ ਕਰ ਆਰਟਿਸਟ ਨੂੰ ਹੱਸਦਾ ਹੋਇਆ ਚਿਹਰਾ ਕੋਈ ਸਾਹਮਣੇ ਬੈਠਾ ਹੋਵੇ। ਸੋ ਫਿਰ ਲਾਫਟਰ ਚੈਲੰਜ ਦੇ ਜ਼ਰੀਏ ਫਿਰ ਇੰਡੀਆ ਦੇ ਕੋਨੇ ਕੋਨੇ 'ਚ ਘੁੰਮਣ ਦਾ ਮੌਕਾ ਮਿਲਿਆ, ਜਗ੍ਹਾ ਜਗ੍ਹਾ ਸ਼ੋਅਜ਼ ਕਰਨ ਦਾ ਮੌਕਾ ਮਿਲਿਆ। ਸੋ ਟਿਲ ਅੱਜ ਤੱਕ ਮੈਂ ਮਤਲਬ 3000 ਤੋਂ ਉੱਤੇ ਸ਼ੋਅ। ਤੁਸੀਂ ਪੰਜਾਬ ਦੀ ਸਰਜ਼ਮੀਨ ਤੋਂ ਉੱਠ ਕੇ ਲਾਫਟਰ ਚੈਲੰਜ ਨੇ ਇੰਡੀਆ ਦੇ ਕੋਨੇ ਕੋਨੇ ਦੇ ਵਿੱਚ ਪਤਾ ਲਾ ਦਿੱਤਾ ਕਿ ਦੀਪਕ ਰਾਜਾ ਕੋਈ ਚੰਗਾ ਕਾਮੇਡੀਅਨ ਹੈ। ਉਸ ਤੋਂ ਬਾਅਦ ਮੈਨੂੰ ਦੱਸਿਓ ਤੁਹਾਡਾ ਜਿਹੜਾ ਕੰਮ ਸੀ ਜੀ ਪੰਜਾਬ ਤੋਂ ਜੀ ਉੱਪਰ ਉੱਠ ਕੇ ਕਿੱਥੇ ਕੁ ਤੱਕ ਫੈਲਿਆ ਫਿਰ? ਪੂਰੇ ਵਰਲਡ? ਹਾਂਜੀ ਹਾਂਜੀ, ਪੂਰੇ ਵਰਲਡ ਦੇ ਵਿੱਚ, ਨੋਟ ਇੰਡੀਆ ਤੱਕ। ਸਟੇਜਾਂ ਵਗੈਰਾ ਪੂਰੇ ਇੰਡੀਆ 'ਚ ਮਿਲਦੀਆਂ? ਮਤਲਬ 3000 ਤੋਂ ਉੱਤੇ ਸ਼ੋਅਜ਼ ਕਰ ਚੁੱਕਾ ਜੀ ਮੈਂ ਪੂਰੇ, ਮਤਲਬ ਨਹੀਂ 22-23 ਸਾਲ ਦਾ ਸਮਾਂ ਲੱਗ ਗਿਆ ਜੀ ਇਹਨੂੰ, ਹਾਲੇ ਤੱਕ ਜਾਰੀ ਆ ਉਹ ਕਰਦੇ ਪਏ ਹਾਂ। ਲੇਕਿਨ 3000 ਤੋਂ ਉੱਤੇ ਲਾਈਵ ਸਟੇਜ ਸ਼ੋਅਜ਼ ਮੈਂ ਕਰ ਚੁੱਕਾ, ਅਮੈਰੀਕਾ, ਕੈਨੇਡਾ, UK, ਦੁਬਈ, ਸਿੰਗਾਪੁਰ, ਹਾਂਗਕਾਂਗ, ਸਾਊਥ ਅਫਰੀਕਾ, ਇਹ ਮਤਲਬ ਹੋਰ ਬਹੁਤ ਸਾਰੀ ਕੰਟਰੀਜ਼। ਇੱਕ ਤੁਸੀਂ ਕਾਮੇਡੀਅਨ, ਪਹਿਲਾਂ ਕਾਮੇਡੀਅਨ ਦੇ ਰੂਪ ਵਿੱਚ ਆਏ, ਹੁਣ ਤਾਂ ਤੁਸੀਂ ਸਾਰਾ ਕੁਝ ਕਰ ਲੈਂਦੇ ਹੋ ਮੈਨੂੰ ਪਤਾ। ਮੈਨੂੰ ਇਹ ਦੱਸਿਓ ਜੀ, ਆਮ ਤੌਰ 'ਤੇ ਇੱਕ ਕਲਾਕਾਰ ਹੈ ਜੀ, ਮੰਨ ਲਓ ਮਾਣਕ ਸਾਹਿਬ ਦੀ ਆਪਾਂ ਗੱਲ ਕਰਦੇ ਹਾਂ, ਉਹਨਾਂ ਦੀ ਇੱਕ ਕਲੀ ਹਿੱਟ ਹੋ ਗਈ ਤੇਰੇ ਟਿੱਲੇ ਤੋਂ, ਉਹ ਸੂਰਤ ਦੀਦੀ ਅਹੀਰ ਦੀ, ਉਹ ਅੱਜ ਤੋਂ 30 ਸਾਲ ਪਹਿਲਾਂ ਵੀ ਲੋਕਾਂ ਨੂੰ ਚੰਗੀ ਲੱਗਦੀ ਸੀ, ਅੱਜ ਵੀ ਚੰਗੀ ਲੱਗਦੀ ਹੈ। ਕੀ ਬਾਤ ਹੈ, ਤੇ ਅੱਜ ਤੋਂ 300 ਸਾਲਾਂ ਨੂੰ ਵੀ ਲੋਕ ਉਹ ਸੁਣਦੇ ਰਹਿਣਗੇ। ਹੁਣ ਇੱਕ ਕਾਮੇਡੀਅਨ ਨੂੰ ਮੈਂ ਕਈ ਵਾਰੀ ਮਹਿਸੂਸ ਕਰਦਾ ਯਾਰ, ਉਹਨੇ ਇੱਕ ਜਾਂ 2 ਵਾਰੀ ਜੋਕਸ ਉਜਾਰੇ ਤਾਂ ਸੁਣੀ ਹੋਈ ਹੈ, ਕਾਮੇਡੀਅਨ ਦਾ ਕੰਮ ਔਖਾ ਨਹੀਂ ਜੀ? ਕਾਮੇਡੀਅਨ ਨੂੰ ਮੈਂ ਸਮਝਦਾ ਕਿ ਨਹੀਂ ਔਖਾ ਤੇ ਹਰ ਕਿਸੇ ਦਾ ਕੰਮ ਆ, ਸਿੰਗਰ ਨੂੰ ਵੀ ਅਗਰ ਇੱਕ ਗਾਣਾ ਹਿੱਟ ਹੋ ਗਿਆ, ਹਿੱਟ ਹੋ ਗਿਆ ਪਰ ਉਹ ਦੁਬਾਰਾ ਦੁਬਾਰਾ ਜਿੰਨੀ ਵਾਰੀ ਮਰਜ਼ੀ ਸੁਣਾਈ ਜਾਣ, ਉਹ ਚੰਗਾ ਹੀ ਲੱਗੀ ਜਾਂਦਾ ਲੋਕਾਂ ਨੂੰ। ਲੇਕਿਨ ਸੁਣਾਈ ਜਾਣ, ਲੇਕਿਨ ਇਕੱਲਾ ਉਹੀ ਨਹੀਂ, ਉਹਨਾਂ ਨੇ ਹੋਰ ਵੀ ਬਹੁਤ ਕੁਝ ਕੀਤਾ ਜੀ। ਬਿਲਕੁਲ ਬਿਲਕੁਲ, ਉਹਨਾਂ ਦਾ ਉਹ ਵੀ ਚੰਗਾ ਹੋਣਾ ਨੈਚੁਰਲੀ ਗੱਲ ਹੈ, ਉਹ ਹਿੱਟ ਹੋ ਗਈ ਸਭ ਤੋਂ ਜ਼ਿਆਦਾ, ਉਹ ਗੱਲ ਵੱਖਰੀ ਹੈ। ਉਸੇ ਤਰ੍ਹਾਂ ਕਾਮੇਡੀਅਨਸ ਆ, ਅਗਰ ਸਾਡਾ ਕੋਈ ਇੱਕ ਚੁਟਕਲਾ ਹਿੱਟ ਹੋ ਗਿਆ, ਦੂਸਰਾ ਹੋ ਗਿਆ, ਤੀਜਾ ਤੇ ਚੌਥਾ, ਤਾਂ ਉਹਨਾਂ ਨੇ ਦੁਬਾਰਾ ਤਾਂ ਸੁਣਨਾ ਨਹੀਂ, ਉਹ ਨਵੇਂ ਚੁਟਕਲੇ ਦੀ ਮਤਲਬ ਕਰਨੀ ਪੈਣੀ ਹੈ ਜੀ। ਤੇ ਹਰ ਵਾਰੀ ਇਹ ਸਮੁੰਦਰ ਆ, ਮੈਂ ਸਮਝਦਾ ਸੰਗੀਤ ਦਾ ਜਿੱਦਾਂ ਸਮੁੰਦਰ ਆ, ਉਹਦਾ ਕਾਮੇਡੀ ਦਾ ਸਮੁੰਦਰ ਆ। ਤੁਸੀਂ ਜਿੰਨੀ ਡੂੰਘੀ ਤਾਰੀ ਲਾਓਗੇ, ਤੁਸੀਂ ਉਸੇ ਤਰ੍ਹਾਂ ਦੇ ਕਾਮੇਡੀ ਦੇ ਹੀਰੇ ਮੋਤੀ ਕੱਢ ਕੇ ਲੈ ਆਓਗੇ। ਜਿੱਦਾਂ ਮੈਂ ਜ਼ਿਕਰ ਕਰਾਂ ਕਿ ਲਾਫਟਰ ਚੈਲੰਜ ਦੇ ਵਿੱਚ ਉਹ ਜਿਹੜੀ ਆਈਟਮ ਜਿਹੜੀ ਕਰੋੜਾਂ ਲੋਕਾਂ ਨੇ ਪਸੰਦ ਕੀਤੀ, ਉਹ ਆਈਟਮ ਮਤਲਬ ਉਹ ਸ਼ੋਅ ਜਦੋਂ ਹਿੱਟ ਹੋਇਆ ਤੇ ਬਹੁਤ ਸਾਰੇ ਕਲਾਕਾਰਾਂ ਦੇ ਅੰਦਾਜ਼ ਹਿੱਟ ਹੋ ਗਏ। ਤੁਸੀਂ ਆਪਣਾ ਅੰਦਾਜ਼ ਪੇਸ਼ ਕਰੋ ਜੀ। ਹਾਂਜੀ ਹਾਂਜੀ, ਉਹੀ ਉਹ ਮੈਂ ਮੇਰਾ ਅੰਦਾਜ਼ ਸੀ, ਜਦੋਂ ਮੈਂ ਸਾਰਿਆਂ ਦਾ ਅੰਦਾਜ਼ ਪੇਸ਼ ਕੀਤਾ ਉਹ ਦੀਪਕ ਰਾਜਾ ਦਾ ਅੰਦਾਜ਼ ਬਣ ਗਿਆ। ਠੀਕ ਹੈ ਜੀ, ਉਹ ਉੱਥੇ ਸਾਰਿਆਂ ਦੇ ਅੰਦਾਜ਼ ਹਿੱਟ, ਕੋਈ ਜਿੱਦਾਂ ਇੱਕ ਤੁਸੀਂ ਕਵੀ ਜਿਹਾ ਦੇਖ ਰਹੇ ਹੁੰਦੇ ਸੀ, ਉਹ ਬੜਾ ਸਲੋਅ ਜਿਹਾ ਕਰਕੇ ਕਿਆ ਹੋ ਰਿਹਾ ਹੈ, ਉਹ ਹਿੱਟ ਹੋ ਗਏ। ਤੇ ਮੈਂ ਉਹਨਾਂ 'ਤੇ ਇੱਕ ਆਈਟਮ ਬਣਾਤੀ। ਅੱਛਾ ਜੀ, ਆਈਟਮ ਬਣਾਤੀ ਕਿ ਸਾਰੇ ਲਾਫਟਰ ਚੈਂਪੀਅਨਸ ਇਕੱਠੇ ਹੋ ਕੇ ਪਾਗਲਖਾਨੇ ਚਲੇ ਗਏ ਸ਼ੋਅ ਕਰਨ। ਸਿੱਧੂ ਸਾਹਿਬ ਕਹਿੰਦੇ ਹਜ਼ੂਰੇ ਵਾਲਾ ਇਹ ਸਾਰਿਆਂ ਨੂੰ ਇਕੱਠੇ ਕਰੋ, ਹੋ ਸਕਦਾ ਸਾਡੇ 3-4 ਚੁਟਕਲੇ ਸੁਣ ਕੇ 4-5 ਪਾਗਲ ਠੀਕ ਹੋ ਜਾਣ। ਉਹਨੇ ਇਕੱਠੇ ਕਰ ਲਏ ਪੰਜਾਬ, ਚਲੋ ਕਹਿੰਦੇ ਕਰੋ ਜੀ, ਤੇ ਸਾਰੇ ਪਾਗਲਾਂ ਨੂੰ ਇਕੱਠੇ ਕੀਤਾ ਗਿਆ ਤੇ ਸਾਰੇ ਜਿਹੜੇ ਲਾਫਟਰ ਚੈਂਪੀਅਨਸ, ਉਹਨਾਂ ਨੇ ਆਪਣੇ ਅੰਦਾਜ਼ ਦੇ ਵਿੱਚ ਹਰ ਪਾਗਲ ਨੂੰ ਐਂਟਰਟੇਨ ਕੀਤਾ, ਖੁਸ਼ ਕੀਤਾ ਜੀ। ਉਹ ਇੱਕ ਕਵੀ ਸੀ ਸਾਡੇ ਜਿਨ੍ਹਾਂ ਦਾ ਨਾਮ ਅਹਿਸਾਨ ਸੀ, ਉਹ ਆਪਣੇ ਅੰਦਾਜ਼ 'ਚ ਪਾਗਲਾਂ ਨੂੰ ਕਹਿੰਦੇ, ਜੈਸੇ ਦੁਨੀਆ ਮੇਰੀ ਫੇਨ ਹੈ, ਮੈਂ ਆਪਕਾ ਫੇਨ ਹੂੰ, ਮੈਂ ਆਪਕੋ ਬਤਾ ਦੂੰ, ਮੈਂ ਵੀ ਇਸੀ ਪਾਗਲ ਖਾਨੇ ਕੀ ਦੇਨ ਹੂੰ। ਸੋ ਉਹਨਾਂ ਨੇ ਆਪਣੇ ਅੰਦਾਜ਼ ਦੇ ਵਿੱਚ, ਇੱਕ ਉਹ ਰਤਨ ਨੂਰਾ ਬੰਦਾ ਹੁੰਦਾ ਸੀ, ਕਾਹ ਦੇਖ ਰਿਹਾ ਵੇ, ਫਿਰ ਸੇ ਦੇਖ ਰਿਹਾ, ਉਠਾ ਕੇ ਪਟਕ ਦੂੰਗਾ ਸਾਲੇ। ਤੋ ਉਹਨੇ ਆਪਣੇ ਅੰਦਾਜ਼ 'ਚ ਪਾਗਲਾਂ ਨੂੰ ਖੁਸ਼ ਕੀਤਾ। ਸਿੱਧੂ ਸਾਹਿਬ ਆਪਣੇ ਸ਼ੇਰੋ ਸ਼ਰੀ, ਬਿਲਕੁਲ ਓਹੋ, ਪਾਗਲਾਂ ਨੂੰ ਸ਼ੇਰ ਸੁਣਾਉਣੇ ਸ਼ੁਰੂ ਕਰਤਾ। ਹਜ਼ੂਰੇ ਵਾਲਾ ਅਰਜ਼ ਕੀਆ ਹੈ, ਆਉ ਮਾਉ ਚਾਉ, ਮੈਂ ਚੰਦ ਵੀ ਤੋੜ ਸਕਤਾ ਹੂੰ, ਪਰ ਇਤਨਾ ਬੜਾ ਡੰਡਾ ਕਹਾਂ ਸੇ ਲਾਊਂ, ਠੋਕੋ ਤਾਲੀ, ਤੂੰ ਮੇਰਾ ਸਹਾਰਾ, ਮੈਂ ਤੇਰਾ ਸਹਾਰਾ, ਦਿਲ ਟੋਟੇ ਟੋਟੇ ਹੋ ਗਿਆ, ਬੋਲੋ ਤਾਰਾ ਰਾਰਾ, ਬਿੱਲੀ ਨੇ ਪੀਆ ਸ਼ੇਰ ਕਾ ਖੂਨ, ਔਰ ਪੀ ਕਰ ਬੋਲੀ ਗੋ ਡਾਕਟਰ ਨੂੰ, ਠੋਕੋ ਤਾਲੀ। ਏਦਾਂ ਦੇ ਅਸੀਂ ਸਾਰੇ
4 ਘੰਟੇ ਤੱਕ ਪਾਗਲਾਂ ਨੂੰ ਚੁਟਕਲੇ ਸੁਣਾਏ ਜਨਾਬ ਅਸੀਂ। ਅੱਛਾ ਜੀ। ਤੇ 4 ਘੰਟੇ ਬਾਅਦ ਜਿਹੜਾ ਉਹਨਾਂ ਨੇ ਕੁੱਟਿਆ ਹੋਏ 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 ਸਾਨੂੰ ਨਹੀਂ ਪਾਗਲਖਾਨੇ ਦੇ ਇੰਚਾਰਜ ਨੂੰ, ਉਹਦੀ ਲੱਤ ਬਾਂਹ ਤੋੜਤੀ। ਅੱਛਾ ਜੀ। ਅਸੀਂ ਸਾਰਿਆਂ ਨੇ ਡਰਦੇ ਹੋਏ ਪੁੱਛਿਆ ਭਾਈ ਸਾਹਿਬ ਵੀ ਚੁਟਕਲੇ ਤਾਂ ਅਸੀਂ ਸੁਣਾਏ, ਜੁੱਤੀਆਂ ਤੁਹਾਨੂੰ ਕੱਲ ਹੀ ਪਈਆਂ। ਕੀ ਕਹਿੰਦੇ? ਪਾਗਲਖਾਨੇ ਦਾ ਇੰਚਾਰਜ ਬੋਲਿਆ ਜੀ ਸਾਰੇ ਪਾਗਲਾਂ ਨੇ ਸਿਰਫ ਇੱਕੋ ਗੱਲ ਕਰਨ ਕੁੱਟਿਆ ਕਿ ਅਗਰ ਏਦਾਂ ਦੇ ਬੰਦੇ ਬਾਹਰ ਖੁੱਲੇ ਘੁੰਮਣ ਡਏ ਆ ਤੇ ਅਸੀਂ ਅੰਦਰ ਜਾਵਾਂ ਤੇ ਕਮੀਨੋ ਸਾਨੂੰ ਕੱਲ ਹੀ ਬੰਨ ਕੇ ਰੱਖਿਆ ਜੇ, ਜਾਂ ਇਹਨੂੰ ਫੜੋ, ਇਹਨਾਂ ਨੂੰ ਵੀ ਫੜੋ, ਜਾਂ ਸਾਨੂੰ ਵੀ ਛੱਡੋ। ਬਹੁਤ ਅੱਛੇ। ਸੋ ਇਹ ਇੱਕ ਆਈਟਮ ਮੈਂ ਉਸ ਵੇਲੇ ਪੇਸ਼ ਕੀਤੀ, ਬਹੁਤ ਹਿੱਟ ਹੋਈ ਸੀ, ਕਰੋੜਾਂ ਲੋਕਾਂ ਨੇ ਪਸੰਦ ਕੀਤੀ, ਉਹ ਐਸਾ ਮਤਲਬ ਪਿਆਰ ਮਿਲਿਆ ਮਾਲਕ ਦਾ। ਉਸ ਤੋਂ ਬਾਅਦ ਤਕਰੀਬਨ ਫਿਰ ਹਰ ਮੁਲਕ ਦੇ ਵਿੱਚ ਸ਼ੋਅ ਕਰਨ ਦਾ ਮੌਕਾ ਮਿਲਿਆ ਹਰ ਆਰਟਿਸਟ ਦਾ। ਬੰਬੇ ਦੇ ਵਿੱਚ ਸਾਰੇ ਜਿੰਨੇ ਵੀ ਫਿਲਮ ਕਲਾਕਾਰ ਦੇਖ ਰਹੇ ਹੋ ਤੁਸੀਂ, ਉਹਨਾਂ ਸਾਰਿਆਂ ਨਾਲ ਮੈਂ ਸ਼ੋਅਜ਼ ਕੀਤੇ ਹੈ। ਤੋ ਆਉਣ ਵਾਲੇ ਟਾਈਮ 'ਚ ਹੋਰ ਇੱਕ ਸਟੈਪ ਅੱਗੇ ਹੈ ਐਜ਼ ਅ ਡਾਇਰੈਕਸ਼ਨ ਦੇ ਵਿੱਚ, ਮੈਂ ਬਹੁਤ ਜਲਦ ਦੇਖਾਂਗਾ। ਜੀ ਜਦੋਂ ਹੁਣ ਇੰਨੇ ਵੱਡੇ ਪੱਧਰ 'ਤੇ ਤੁਹਾਨੂੰ ਵੱਡਾ ਪਲੇਟਫਾਰਮ ਮਿਲਿਆ, ਦੁਨੀਆ ਦੇ ਵਿੱਚ ਤੁਹਾਡੀ ਗੱਲ ਪਹੁੰਚ ਗਈ, ਫਿਲਮੀ ਨਗਰੀ ਦੇ ਵਿੱਚ ਤੁਸੀਂ ਜਾ ਬੈਠੇ ਜੀ, ਜਦੋਂ ਉਹਨਾਂ ਨੇ ਦੇਖਿਆ ਕਿ ਮੁੰਡਾ ਯਾਰ ਕਮਾਲ ਕਰਦਾ, ਧੂੜਾਂ ਪੱਟਤੀਆਂ, ਤਾੜੀਆਂ ਨੇ ਵਾਹ ਵਾਹ ਖੱਟ ਲਈ, ਫਿਰ ਫਿਲਮਾਂ ਦੀਆਂ ਔਫਰ ਆਈਆਂ ਜਾਂ ਨਾ ਆਈਆਂ? ਸਰ ਅੱਛਾ ਜੀ, ਆਈਆਂ ਜੀ, ਪਰ ਬੰਬੇ ਦੇ ਵਿੱਚ ਨਾ ਹਰ ਕਦਮ ਇੱਕ ਕਲਾਕਾਰ ਨੂੰ ਇੱਕ ਸੋਚ ਸਮਝ ਕੇ ਕਦਮ ਪੁੱਟਣਾ ਪਿਆ। ਹਾਂਜੀ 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 ਸਰ, ਕੋਈ ਵੀ ਇੱਕ ਗਲਤ ਕਦਮ ਤੁਹਾਡਾ ਕੈਰੀਅਰ ਨੂੰ ਇੱਕ ਨਵਾਂ ਹੀ ਰੁੱਖ ਦੇ ਸਕਦਾ। ਅੱਛਾ ਜੀ। ਜਾਂ ਤੁਹਾਡੇ ਬ੍ਰੇਕ ਲਾ ਸਕਦਾ ਹੈਗਾ, ਕਿਉਂਕਿ ਹਰ ਕਲਾਕਾਰ ਉੱਥੇ ਸਟਰਗਲਰ ਆ। ਅੱਜ ਤੱਕ ਵੀ ਕੋਈ ਅਗਰ ਸਟੈਬਲਿਸ਼ ਵੀ ਆ, ਉਹ ਵੀ ਸਟਰਗਲ ਹੀ ਕਰ ਰਿਹਾ ਵਾ। ਸੋ ਮੁਕੰਮਲ ਤਾਂ ਕੋਈ ਨਹੀਂ ਬਣਦਾ ਸਾਰਾ ਕੁਛ, ਅਤੇ ਉਹ ਔਫਰਸ ਵੀ ਆਈਆਂ ਸਾਰਾ ਕੀਤੀਆਂ ਵੀ, ਇੱਦਾਂ ਦੀ ਗੱਲ ਨਹੀਂ, ਪਰ ਮੈਂ ਜਿਹੜੀ ਹਾਲੇ ਤੱਕ ਜਿਹੜੇ ਮੇਰੇ ਰੂਹ ਦੇ ਰੋਲ ਕਰਨ ਵਾਲੇ ਆ, ਜਾਂ ਮੈਂ ਚਾਹੁੰਦਾ ਕਿ ਮੈਨੂੰ ਇੱਦਾਂ ਦਾ ਔਫਰ ਆਵੇ, ਜਾਂ ਮੈਂ ਇਹ ਕਰਨਾ ਚਾਹੁੰਦਾ, ਉਹ ਹਾਲੇ ਮੈਨੂੰ। ਆਹ ਸਵਾਲ ਦਾ ਜਵਾਬ ਤੁਸੀਂ ਉਦੋਂ ਦਾ ਆ ਕੇ ਹੁਣ ਦਿੱਤਾ ਵੀਰਾ। ਸਵਾਲ ਇਹੀ ਸੀ ਵੀ ਜਿਹੜੀ ਜਿਹੜੇ ਤੁਹਾਡੇ ਅੰਦਰ, ਜਿਹੜਾ ਤੁਹਾਡੇ ਅੰਦਰਲਾ ਕਲਾਕਾਰ ਹੈ, ਅਸੀਂ ਉਸਨੂੰ ਸਟੇਜਾਂ 'ਤੇ ਇੱਕ ਵਾਰ ਨਹੀਂ ਅਨੇਕਾਂ ਵਾਰ ਵੇਖਿਆ ਹੋਇਆ। ਯੂ ਆਰ ਰਾਈਟ ਸਰ, ਮੈਂ ਜਿਸ ਦੀਪਕ ਰਾਜਾ ਨੂੰ ਵਾਕਈ ਅਗਰ ਹਾਲੇ, ਮੇਰਾ ਖਿਆਲ ਮੈਂ ਹਾਲੇ 10% ਹੀ ਦਿਖਾਇਆ ਜੀ, ਬਿਲਕੁਲ 15%, ਜਾਂ ਮੈਂ ਉਹ 100% ਇੱਦਾਂ ਦਾ ਹਾਲੇ ਔਫਰ ਦੀ ਵੇਟ ਕਰ ਰਿਹਾ ਕਿ ਮੈਨੂੰ ਕੋਈ ਇੱਦਾਂ ਦਾ ਰੋਲ ਮਿਲੇ। ਕਿਉਂਕਿ ਮੁੰਬਈ ਦੀ, ਜਿਸ ਦੀ ਆਪਾਂ ਬੰਬੇ ਦੀ ਗੱਲ ਕਰਦੇ ਹਾਂ, ਕਹਿੰਦੇ ਜੀ ਉੱਥੇ ਜੌਹਰੀ ਬੈਠੇ ਆ, ਪਾਰਖੂ ਬੈਠੇ ਆ ਜੀ। ਹੁਣ ਜਦੋਂ ਤੁਸੀਂ ਉਸ ਐਡੇ ਪਲੇਟਫਾਰਮ 'ਤੇ ਉਹ ਕਮਾਲ ਦੀ ਪਰਫਾਰਮੈਂਸ ਦੇ ਦਿੱਤੀ, ਤੁਹਾਡਾ ਕੰਮ ਬੋਲਦਾ ਸੀ ਜੀ, ਫਿਰ ਉਹ ਡਾਇਰੈਕਟਰਾਂ ਦੀ, ਉਹ ਜੌਹਰੀਆਂ ਦੀ ਨਜ਼ਰ, ਮੈਂ ਇਹ ਪੁੱਛ ਰਿਹਾ ਸੀ ਉਹਨਾਂ ਦੀ ਨਜ਼ਰ ਕਿਉਂ ਨਹੀਂ ਲੱਗਿਆ ਵੀ ਯਾਰ ਇਹ ਬੰਦੇ ਨੂੰ ਤਾਂ ਇੰਜਣ ਬਣਾ ਕੇ ਛੱਡਣ ਵਾਲਾ। ਉਹ ਕਹਿੰਦੇ ਗੁਦੜੀ ਦਾ ਲਾਲ ਜਿਹੜਾ ਹੁੰਦਾ ਨਾ ਜੀ, ਗੋਦੜੀ 'ਚ ਪੈ ਜਾਂਦਾ, ਗੋਦੜੀ 'ਚ ਪੈ, ਲੇਕਿਨ ਹੁਣ ਪਏਗੀ ਨਜ਼ਰ। ਹੁਣ ਜੋ ਆਪਾਂ ਕ੍ਰੀਏਟੀਵਿਟੀ ਕਰ ਰਹੇ ਹਾਂ, ਜੋ ਵੀ, ਉਹ ਥੋੜ੍ਹਾ ਟਾਈਮ ਜ਼ਰੂਰ ਲੱਗਦਾ ਹੁੰਦਾ ਜੀ। ਮੈਂ ਤੁਹਾਨੂੰ ਪਹਿਲਾਂ ਕਿਹਾ ਕਿ ਹਾਲੇ ਮੈਂ ਮਤਲਬ ਉਸ ਚੀਜ਼ ਤੋਂ ਨਾ ਹੀ ਤਾਂ ਉਹ ਔਫਰ ਮਿਲੀ, ਨਾ ਹੀ ਮੈਨੂੰ ਜੋ ਰੋਲ ਮੈਂ ਕਰਨਾ ਚਾਹੁੰਦਾ ਮੇਰੇ ਰੂਹ ਦੇ, ਜੋ ਮੈਂ ਚਾਹੁੰਦਾ ਕਿ ਮੈਂ ਦੱਸਦਾ ਕਿ ਇਹ ਹੈਗਾ ਮੈਂ ਅੰਦਰੋਂ, ਉਹ ਹਾਲੇ ਸ਼ੁਰੂ ਹੀ ਨਹੀਂ ਹੋਇਆ, ਹਾਲੇ ਬਹੁਤ ਕੁਛ ਹੈਗਾ ਆਪਣੇ। ਅੱਛਾ, ਜਦੋਂ ਬਚਪਨ ਦੇ ਵਿੱਚ, ਹੁਣ ਹੋਰ ਥੋੜ੍ਹਾ ਮੈਂ ਤੁਹਾਨੂੰ ਪਿੱਛੇ ਲੈ ਕੇ ਜਾਂਦਾ, ਸਕੂਲ ਵੇਲੇ। ਓਕੇ ਜੀ। ਹੁਣ ਤੁਸੀਂ ਕਾਲਜ ਦੇ ਵਿੱਚ ਜਾ ਕੇ ਯੂਥ ਫੈਸਟੀਵਲ ਦੇ ਵਿੱਚ ਜਾ ਕੇ ਨਿਖਰ ਗਏ ਜੀ, ਸਕੂਲ ਵੇਲੇ ਵੀ ਕੋਈ ਇਸ ਦੀਆਂ ਸ਼ਰਾਰਤਾਂ ਹੁੰਦੀਆਂ ਸੀ ਜਾਂ ਨਹੀਂ, ਜਾਂ ਕਾਲਜ ਵੇਲੇ ਹੋਇਆ? ਦੱਸ ਦੋ ਕਿ ਮੈਂ ਕਹਿੰਦਾ ਸਕੂਲ ਤੋਂ ਸ਼ਰਾਰਤਾਂ, ਉੱਥੋਂ ਤਾਂ ਛਿੱਤਰ ਖਾਂਦੇ ਖਾਂਦੇ ਮੈਂ ਕਲਾਕਾਰ ਬਣਿਆ। ਉਹ ਪੀਰੀਅਡ ਜਿਹੜੇ ਹੁੰਦੇ ਤੱਪੜ ਵਾਲੇ ਸਕੂਲ 'ਚ, ਆਪਾਂ ਹਾਂਜੀ ਉੱਥੇ ਪੜ੍ਹਿਆ ਜੀ ਸਾਰੇ ਜੀ ਜੀ ਹਾਂਜੀ, ਤੱਪੜ ਵਾਲੇ ਸਕੂਲ 'ਚ 5 ਪੈਸੇ ਫੀਸ ਹੁੰਦੀ ਸੀ ਜੇ, ਉਹ ਨਾ ਕੋਈ ਕਿਸੇ ਨੇ ਦਿੱਤੀ ਅਤੇ ਉਹ ਲੈਂਦੇ ਵੀ ਨਹੀਂ ਹੁੰਦੇ ਕਿ ਚੱਲ ਸਾਡੇ ਆ ਇਹਦੇ ਕੋਲ ਹਾਂ ਦਿਓ, ਲੇਕਿਨ ਉਸ ਵੇਲੇ 5 ਪੈਸੇ ਬਹੁਤ ਮਾਇਨੇ ਰੱਖਦੇ, ਮਾਇਨੇ ਰੱਖਦੇ, ਲੇਕਿਨ ਇੱਦਾਂ ਦੇ ਤੱਪੜਾਂ ਵਾਲੇ ਸਕੂਲ ਦੇ ਵਿੱਚ ਪੜ੍ਹੇ ਅਤੇ ਉਹ ਸ਼ਰਾਰਤਾਂ ਤਾਂ ਤੁਹਾਨੂੰ ਪਤਾ ਢੇਰ, ਜਿਹੜਾ ਕਲਾਕਾਰ ਵੈਸੇ ਹੀ ਹੋਵੇ ਅੰਦਰੋਂ ਕੁਦਰਤੀ, ਅਤੇ ਉਹ ਇੱਦਾਂ ਦੀਆਂ ਸ਼ਰਾਰਤਾਂ ਤਾਂ ਪੁੱਛੋ, ਉਹ ਕਿੰਨੇ ਟੀਚਰਾਂ ਦੀਆਂ ਅਸੀਂ ਕਾਪੀ ਕਰਦੇ ਹੁੰਦੇ ਸੀਗੇ। ਕਦੇ ਟੀਚਰ ਨੇ ਫੜਿਆ ਉੱਪਰੋਂ ਦੀ? ਲੈ ਉਹੀ ਦੱਸਣ ਲੱਗਾ ਤੁਹਾਨੂੰ, ਮੈਂ ਕਹਿੰਦਾ ਉਹ ਜਦੋਂ ਇੱਕ ਪੀਰੀਅਡ ਬਦਲਦਾ ਹੁੰਦਾ ਸੀ ਨਾ, ਅਤੇ ਉਹ ਪੀਰੀਅਡ ਬਦਲਣ ਦੇ ਵਿੱਚ ਦੂਜਾ ਜਦੋਂ ਟੀਚਰ ਆਉਂਦਾ ਹੁੰਦਾ ਸੀ, ਉਹਦੇ ਵਿੱਚ ਘੱਟੋ ਘੱਟ 5-7 ਮਿੰਟ ਦਾ ਸਮਾਂ ਹੁੰਦਾ ਸੀ ਜੀ, ਤੇ ਇਧਰੋਂ ਆਪਣੇ ਅੰਦਰ ਕੀੜੇ, ਕਲਾਕਾਰ ਉੱਠਿਆ ਹੋਇਆ, ਕਲਾਕਾਰੀ ਦੇ ਕੀੜੇ, ਐ ਉਹ 5-7 ਮਿੰਟ ਮੈਨੂੰ ਪਤਾ ਹੁਣ ਇਹਨੂੰ ਦੂਸਰੇ ਨਿਆਲਾ 5-7 ਮਿੰਟ, ਤੇ ਮੈਂ ਉਧਰੋਂ ਉਹਦੀ ਕੁਰਸੀ ਤੇ ਬਹਿ ਕੇ, ਤੇ ਉਹਦੀ ਆ ਬੱਚਿਓ ਮੈਂ ਆ ਗੱਲ, ਜੇ ਤੁਸੀਂ ਅੱਜ ਸਵਾਲ ਨਾ ਕੀਤਾ ਤੇ ਮੈਂ ਤੁਹਾਨੂੰ ਛੱਡਣਾ ਨਹੀਂ, ਤੇ ਤੁਸੀਂ ਜਾਣਦੇ ਹੋ ਨਾ, ਉਹ ਇੱਦਾਂ ਦੀ ਕੋਈ ਟੀਚਰ 3-4 ਜਿਹੜੇ ਉਹ ਇੱਕ ਘਰੀ ਇੱਦਾਂ ਕਰ ਰਿਹਾ ਸੀ ਜੀ, ਮੈਂ ਉੱਪਰੋਂ ਦੀ ਆ ਗਏ ਉੱਤੋਂ, ਨਹੀਂ ਉੱਤੋਂ ਆ ਕੇ, ਉਹ ਆ ਕੇ ਮੈਂ ਇੰਨਾ ਮਗਨ ਹੋ ਗਿਆ ਜੀ, ਉਹ 3 ਮਿੰਟ ਨਾ ਐਂ ਦਰਵਾਜ਼ੇ ਲੱਗ ਗਏ ਨਾ, 3-4 ਮਿੰਟ ਨਾ ਐਂ ਕਰਕੇ ਖੜਾ ਰਿਹਾ ਉਹ ਪ੍ਰੋਫੈਸਰ, ਮਤਲਬ ਉਸ ਟੀਚਰ ਖੜੇ ਰਹੇ, ਐਂ ਕਰਕੇ ਖੜੇ ਰਹੇ, ਅਤੇ ਮੈਂ ਕਿਹਾ ਯਾਰ ਪਹਿਲਾਂ ਤਾਂ ਬੱਚੇ ਹੱਸਦੇ ਪਏ ਸੀ, ਇਹ 2 ਮਿੰਟ ਜਦੋਂ ਨਹੀਂ ਹੱਸੇ, ਮੈਂ ਕਿਹਾ ਇਹ ਚੱਕਰ ਕੀ, ਮੈਨੂੰ ਲੱਗਿਆ ਕਿ ਮੇਰੇ ਪੰਚ 'ਚ ਸ਼ਾਇਦ ਹਾਸਾ ਨਹੀਂ ਹੈ, ਪੰਚ 'ਚ ਹਾਸਾ ਨਹੀਂ, ਉੱਧਰ ਟੀਚਰ ਖੜਾ ਸੀ, ਉੱਧਰੋਂ ਫਿਰ ਉਹਨੇ ਕਿਹਾ ਆਹ ਕਿਆ ਬਾਤ ਹੈ, ਕਿਆ ਬਾਤ ਹੈ,
ਮੈਂ ਕਿਹਾ ਥੈਂਕ ਯੂ ਜੀ, ਥੈਂਕ ਯੂ ਨਹੀਂ ਕੁੱਤਿਆ ਕੁੱਕੜ ਬਣ ਗਿਆ। ਜਿੱਥੇ ਜਿੱਥੇ ਉਹਨਾਂ ਦੀ ਪਹੁੰਚ ਸੀ ਉਹ। ਦੀਪਕ ਜੀ ਮੈਨੂੰ ਦੱਸਿਓ, ਲਗਭਗ ਹਰ ਇੱਕ ਇਨਸਾਨ ਜਿਹੜਾ ਦੁਨੀਆਂ ਤੇ ਆਇਆ ਜੀ ਗਾ ਲੈਂਦਾ ਜੀ, ਭਾਵੇਂ ਵਾਸ਼ਰੂਮ 'ਚ ਗਾਉਂਦਾ ਹੋਵੇ, ਭਾਵੇਂ ਖੇਤਾਂ 'ਚ ਟਰੈਕਟਰ 'ਤੇ ਬੰਨਿਆਂ 'ਤੇ, ਕਿਤੇ ਨਾ ਕਿਤੇ ਗਾਉਂਦਾ ਜੀ। ਬਹੁਤ ਸਾਰੇ ਕਮੇਡੀਅਨ ਵੀ ਨੇ, ਪਹਿਲਾਂ ਉਹ ਗਾਇਕ ਸੀ, ਬਾਅਦ 'ਚ ਉਹਨਾਂ ਦਾ ਕਮੇਡੀਅਨ 'ਚ ਬਣ ਕੇ ਸੂਤ ਆ ਗਿਆ ਜੀ ਜੀ। ਤੁਸੀਂ ਗਾਉਂਦੇ ਵੀ ਹੋ ਜੀ? ਮੈਂ ਅਕਸਰ ਕਹਿੰਦਾ ਹੁੰਦਾ ਜੀ ਮੰਚ 'ਤੇ, ਕਿਉਂਕਿ ਗਾਇਕੀ ਕਮੇਡੀਅਨ ਦਾ ਗਾਇਕੀ ਨਾਲ ਤਾਲੁਕ ਤਾਂ ਹੁੰਦਾ ਹੀ ਬਿਲਕੁਲ, ਪਰ ਹਾਂਜੀ ਹਾਂਜੀ ਰੂਹਦਾਰੀ ਦੇ ਨਾਲ ਤਾਲੁਕ ਹੈ, ਕਿਉਂਕਿ ਕੋਈ ਵੀ ਸੂਫੀ ਗਾਉਂਦਾ ਹੋਵੇ, ਕੋਈ ਸਿੰਗਰ ਗਾਉਂਦਾ ਹੋਵੇ ਤਾਂ ਸੁਰ ਲੱਗ ਜਾਂਦਾ, ਜੁੜ ਜਾਂਦਾ ਹੈ ਨਾ, ਚਾਹੇ ਕੋਈ ਵੀ। ਅਤੇ ਉਹ ਗਾਇਕੀ ਤਾਂ ਹੈ, ਸੁਰ ਦੀ ਸਮਝ ਤਾਂ ਚਾਹੇ ਨਾ ਹੋਵੇ, ਲੇਕਿਨ ਗਾਉਣਾ ਤਾਂ ਮੈਂ ਸਟੇਜ 'ਤੇ ਕਹਿੰਦਾ ਹੁੰਦਾ ਕਿ ਅਕਸਰ ਮੈਂ ਗਾਉਣ ਦਾ ਸ਼ੌਂਕ ਹੈਗਾ ਮੈਨੂੰ ਇੱਦਾਂ ਦੀ ਗੱਲ, ਪਰ ਜਦੋਂ ਜਦੋਂ ਵੀ ਮੈਂ ਗਾਉਣ ਦੀ ਕੋਸ਼ਿਸ਼ ਕੀਤੀ ਨਾ, ਤਾਂ ਕੋਈ ਨਾ ਕੋਈ ਘਟਨਾ ਦੁਰਘਟਨਾ ਹੋ ਗਈ। ਉਹ ਕਿਵੇਂ? ਉਹ ਕਿਵੇਂ? ਇੱਕ ਵਾਰੀ ਮੈਂ ਨਾ ਆਪਣੇ ਘਰ ਦੀ ਛੱਤ 'ਤੇ ਚੜ ਗਿਆ ਗਾਉਣ ਦੇ ਲਈ। ਅੱਛਾ ਜੀ। ਹਾਲੇ ਪਹਿਲਾਂ ਗਾਣਾ ਸ਼ੁਰੂ ਕੀਤਾ, ਦੁਸ਼ਮਣ ਮਰੇ ਦੁਸ਼ਮਣ ਮਰੇ, ਉਸੇ ਵੇਲੇ ਮੇਰਾ ਦਾਦਾ ਮਰ ਗਿਆ। ਮੇਰੇ ਡੈਡੀ ਨੇ ਮੈਨੂੰ ਬੜਾ ਕੁੱਟਿਆ, ਕਹਿੰਦਾ ਕੁੱਤਿਆ ਪਹਿਲੀ ਹੇਕ 'ਚ ਦਾਦੇ ਨੂੰ ਲੈ ਲਿਆ, ਹਫ਼ਤਾ ਗਾਉਂਦੇ ਰਹਿ ਪੂਰਾ ਟੱਬਰ ਖਤਮ ਕਰ ਦੇਗਾ, ਖਬਰਦਾਰ ਜੇ ਗਾਇਆ ਤੇ। ਸੋ ਉਦੋਂ ਬਾਅਦ ਫਿਰ ਮੈਂ ਕਹਿੰਦੀ ਪੰਜ ਸੱਤ ਰਿਸ਼ਤੇਦਾਰ ਕਿਤੇ ਉਹ ਵੀ ਨਾ ਖਤਮ ਹੋ ਜਾਏ, ਫਿਰ ਮੈਂ ਗਾ ਨਹੀਂ, ਪਰ ਮੈਂ ਕਾਪੀ ਜ਼ਰੂਰ ਮਤਲਬ ਕਰ ਸਕਦੇ ਹੋ? ਹਾਂਜੀ ਹਾਂਜੀ, ਮੈਂ ਅਕਸਰ ਉਹ ਮੇਰੀ ਕੈਸਟ ਆਈ ਸੀ ਬੜੀ, ਉਹ ਜ਼ਮਾਨਾ ਟੇਪਾਂ ਆਉਂਦਾ ਹੁੰਦਾ ਸੀ, ਕੈਸਟਾਂ ਆਉਂਦੀਆਂ ਹੁੰਦੀਆਂ ਸੀ, ਉਹ ਕੈਸਟ ਦਾ ਮੈਂ ਨਹੀਂ ਦੇ ਸਕਦਾ, ਅਤੇ ਮੈਂ ਉਹ ਕੰਪਨੀ ਦਾ ਵੀ ਦੇਣਾ ਨਹੀਂ ਦੇ ਸਕਦਾ। ਗੌਰਵ ਤਰੇਨ ਸਾਹਿਬ ਕੈਟਰਿਕ ਕੰਪਨੀ ਦੇ ਵਿੱਚੋਂ ਮੇਰੀ ਕੈਸਟ ਆਈ ਸੀ, ਮੈਂ ਸਲਾਮ ਕਰਦਾ, ਉਸ ਕੈਸਟ ਦੀ ਵਜ੍ਹਾ ਨਾਲ ਮੈਂ ਸਿਲੈਕਟ ਹੋਇਆ ਸੀ ਦਾ ਗ੍ਰੇਟ ਇੰਡੀਅਨ ਲਾਫਟਰ ਚੈਲੰਜ। ਉਹਨਾਂ ਦਿਨਾਂ 'ਚ ਟੇਪਾਂ ਆਉਂਦੀਆਂ ਸੀ, ਰਾਜਾ ਜੀ ਕਮਾਲ ਹੈ ਉਹ ਕੈਸਟ, ਮੇਰੇ ਨਾਲ ਮੇਰੇ ਸਾਥੀ ਕਲਾਕਾਰ ਲਹਿਰੀ ਸੀ ਜੀ, ਸੁਦੇਸ਼ ਲਹਿਰੀ ਜੀ, ਹਾਂਜੀ ਉਹਨਾਂ ਨੂੰ ਲਿਆ ਸੀ, ਉਹ ਵੀ ਗਾ ਲੈਂਦੇ ਨੇ ਜੀ ਜੀ, ਹਾਂਜੀ ਉਹ ਵੀ ਗਾਉਂਦੇ ਨੇ। ਤੋ ਮੈਂ ਉਹਦੇ ਵਿੱਚ ਇੱਕ ਆਈਟਮ ਕੀਤੀ ਸੀ ਕਿ ਇੱਕ ਗਾਣਾ ਬੜਾ ਹਿੱਟ ਹੋਇਆ ਸੀ ਕਿ ਦੀਦੀ ਤੇਰਾ ਦੇਵਰ ਦੀਵਾਨਾ, ਹਮ ਆਪਕੇ ਹੈ ਕੌਣ ਦਾ, ਦੀਦੀ ਤੇਰਾ ਦੇਵਰ ਦੀਵਾਨਾ, ਠੀਕ ਹੈ ਜੀ। ਇਹ ਗਾਣਾ ਅਗਰ ਮਤਲਬ ਗੁਰਦਾਸ ਮਾਨ ਸਾਹਿਬ ਆਪਣੇ ਅੰਦਾਜ਼ 'ਚ ਗਾਉਣਗੇ ਤਾਂ ਕਿੱਦਾਂ ਗਾਣਗੇ, ਹਾਏ ਦੀਦੀ ਤੇਰਾ ਦੇਵਰ, ਹਾਏ ਦੀਦੀ ਤੇਰਾ ਦੇਵਰ, ਦੀਦੀ ਤੇਰਾ ਦੇਵਰ ਦੇਵਰ, ਚੰਗੇ ਨਹੀਂ ਐਦੇ ਤੇਵਰ, ਕੁੜੀਆਂ ਦੇ ਪਿੱਛੇ ਜਾਂਦਾ ਉਹਨਾਂ ਨੂੰ ਦਾਣੇ ਪਾਉਂਦਾ, ਪੈਂਦੇ ਨੇ ਐਦੇ ਛਿੱਤਰ, ਉੱਥੋਂ ਹੋ ਜਾਂਦਾ ਤਿੱਤਰ, ਹੋ ਇਹਦੀ ਬਾਂਦਰ ਵਰਗੀ ਸ਼ਕਲ, ਦੀ ਓਏ ਦੀਦੀ ਤੇਰਾ ਦੇਵਰ। ਬਾਬਿਓ ਨਿਮਾਣੇ ਜਿਹਾ ਮਾਨ ਨੂੰ ਬੜ ਬਖਸ਼ਿਆ ਤੁਹਾਡਾ, ਬਹੁਤ ਬਹੁਤ ਧੰਨਵਾਦ। ਇਹ ਮਾਨ ਸਾਹਿਬ ਜਦੋਂ ਮੈਂ ਸਟੇਜ 'ਤੇ ਕਰਦਾ ਉਹਨਾਂ ਨੇ, ਅਗਰ ਇਹ ਗਾਣਾ ਚੰਚਲ ਸਾਹਿਬ ਗਾਉਂਦਾ ਜਿਨ੍ਹਾਂ ਨੇ ਸਾਰੀ ਉਮਰ ਭੇਟਾਵਾਂ ਹੀ ਗਾਈਆਂ, ਠੀਕ ਹੈ ਜੀ, ਉਹ ਗਾਉਂਦੇ ਕਿੱਦਾਂ, ਉਹ ਮਤਲਬ ਉਹਨਾਂ ਦਾ ਸੁਰ ਹੈ, ਬੇਸ਼ੱਕ ਮੰਦਿਰ ਮਸਜਿਦ ਤੋੜੋ ਬੁੱਲੇ ਸ਼ਾਹ ਇਹ ਕਹਿਤਾ, ਪਰ ਪਿਆਰ ਭਰਾ ਦਿਲ ਕਭੀ ਨਾ ਤੋੜੋ, ਇਸ ਦਿਲ ਮੇ ਦਿਲ ਭਰੀ ਰਹਿਤਾ। ਇਹ ਸੁਰ ਉਹਨਾਂ ਦਾ, ਉਹ ਅਗਰ ਗਾਣਗੇ ਕਿੱਦਾਂ ਗਾਣਗੇ, ਦੀਦੀ ਤੇਰਾ ਦੇਵਰ, ਦੀਦੀ ਤੇਰਾ ਦੇ, ਦੀਦੀ ਤੇਰਾ ਦੇਵਰ ਦੀਵਾਨਾ, ਕੁੜੀਆਂ ਕੋ ਡਾਲੇ ਦਾਨਾ, ਬੋਲੋ ਜੈ ਮਾਤਾ ਦੀ, ਬੋਲੋ ਦੀਦੀ ਤੇਰਾ ਦੇਵਰ ਦੀਵਾਨਾ, ਇਹ ਜੋ ਦੇਵਰ ਹੈ ਯੇ ਉਪਰ ਸੇ ਤੋ ਸੱਚਾ ਸੁੱਚਾ ਹੈ, ਲੇਕਿਨ ਅੰਦਰ ਸੇ ਪੂਰਾ ਹੀ ਲੁੱਚਾ ਹੈ, ਯੇ ਘਰ ਸੇ ਲੈਨੇ ਜਾਤਾ ਹੈ ਨਿੰਬੂ, ਔਰ ਛੇੜ ਕੇ ਆਤਾ ਹੈ ਪੜੋਸੀਓ ਕੀ ਬਿੰਦੂ, ਦੀਦੀ ਤੇਰਾ ਦੇਵਰ ਦੀਵਾਨਾ, ਕੁੜੀਆਂ ਕੋ ਡਾਲੇ ਦਾਨਾ, ਐਸੇ ਦੇਵਰ ਕੋ ਚਾਹੀਏ ਸੁਧਰ ਜਾਣਾ, ਵਰਨਾ ਇਨਕੇ ਲੀਏ ਬਣਾ ਹੈ ਥਾਣਾ, ਤਾਲੀ ਵਜਾਨਾ, ਜੈ ਮਾਤਾ ਦੀ। ਸੋ ਇਹ ਉਹਨਾਂ ਦੀ ਕਾਪੀ ਮੰਚ ਤੇ ਕਈ ਵਾਰੀ ਚੰਚਲ ਸਾਹਿਬ ਦੇ ਸਾਹਮਣੇ ਕੀਤੀ, ਉਹ ਕਹਿੰਦੇ ਸਾਹਮਣੇ ਵੀ ਕਦੇ, ਹਾਂਜੀ ਮਾਨ ਸਾਹਿਬ ਨਾਲ ਕਾਫੀ ਸ਼ੋਜ਼ ਕੀਤੇ ਕਰਨ ਦਾ ਮੌਕਾ ਮਿਲੇ, ਬਹੁਤ ਰੂਹਾਨੀ ਸ਼ਖਸੀਅਤ ਨੇ ਜੀ ਉਹ, ਬਹੁਤ ਵਧੀਆ ਔਰ ਬਹੁਤ ਹੀ ਵਧੀਆ ਪਰਫਾਰਮਰ ਨੇ ਉਹ, ਸਟੇਜ ਕਿੰਗ ਆਖ ਸਕਦੇ ਹਾਂ, ਓ ਹੋ ਹੋ ਹੋ, ਮੈਂ ਕਹਿੰਦਾ ਕਮਾਲ, ਜਿਹਨੂੰ ਕਹਿੰਦੇ ਨਾ ਕਿ ਸਾਰੇ ਆਡੀਅੰਸ ਨੂੰ ਮਤਲਬ ਇੱਕ ਕੀਲ ਲੈਂਦੇ ਨੇ ਜੀ, ਉਹ ਪਾਵਰ ਹੈਗੀ ਉਹਨਾਂ ਦੇ ਵਿੱਚ, ਫਿਰ ਬੰਦਾ ਅੱਖ ਝਪਕ ਕੇ ਦੂਸਰੇ ਪਾਸੇ ਨਹੀਂ ਦੇਖ ਸਕਦਾ ਉਹਨਾਂ ਦੀ ਪਰਫਾਰਮੈਂਸ। ਹੁਣ ਦੀਪਕ ਰਾਜਾ ਜੀ ਇੱਕ ਕਾਮੇਡੀਅਨ ਬਣਦਾ ਬਣਦਾ ਹੁਣ ਡਾਇਰੈਕਸ਼ਨ ਵੱਲੋਂ ਤੁਸੀਂ ਦੱਸ ਰਹੇ ਹੋ, ਵਧ ਰਹੇ ਹੋ ਜੀ, ਇਹ ਸ਼ੌਕ ਕਿਵੇਂ ਪਿਆ, ਫਿਲਮਾਂ ਬਣਦਿਆਂ ਵੇਖ ਵੇਖ ਕੇ ਜਾਂ ਕੋਈ ਹੋਰ ਕਾਰਨ ਹੈ? ਸਟੈਪ ਬਾਏ ਸਟੈਪ
ਅੱਗੇ ਇਨਸਾਨ ਨੂੰ ਵਧਣਾ ਚਾਹੀਦਾ ਜੀ। ਸਟੈਂਡ ਅਪ ਕਾਮੇਡੀਅਨ ਜਾਂ ਕਾਮੇਡੀ ਕਹਿ ਲਓ, ਆਪਾਂ ਸ਼ੁਰੂ ਤੋਂ ਕਰਦੇ ਆ ਰਹੇ, ਇੰਨੇ ਹਜ਼ਾਰਾਂ ਸ਼ੋਅਜ਼ ਕਰ ਲਏ ਅਤੇ ਅੱਗੇ ਵੀ ਕਰਾਂਗੇ, ਕਿਉਂਕਿ ਉਹ ਤਾਂ ਤੁਹਾਡੇ ਖੂਨ ਦੇ ਵਿੱਚ ਜਾ ਹੀ ਨਹੀਂ ਸਕਦੀ ਨਾ। ਅਤੇ ਸਟੈਂਡ ਅਪ ਕਾਮੇਡੀ ਦੇ ਨਾਲ ਨਾਲ, ਕਿਉਂਕਿ ਮੈਂ ਯੂਥ ਫੈਸਟੀਵਲ ਦਾ ਆਪਾਂ ਜ਼ਿਕਰ ਕੀਤਾ ਕਿ ਉੱਥੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਨੂੰ ਰਿਪ੍ਰਜੈਂਟ ਕੀਤਾ ਆਪਾਂ, ਕਈ ਸਾਲ ਉਹਦੇ ਵਿੱਚੋਂ ਇਨਾਮ ਵੀ ਜਿੱਤੇ ਸਾਰਾ ਕੁਛ, ਅਤੇ ਕੌਂਡ ਉਹਦੇ ਵਿੱਚ ਰਹਿੰਦੇ ਹੋ, ਬਹੁਤ ਸਾਰੇ ਆਈਡੀਆਜ਼ ਲਿਖੇ ਜਿਹੜੇ ਨੈਸ਼ਨਲ, ਮੈਂ ਉਸ ਤੋਂ ਬਾਅਦ ਕਰਵਾਇਆ ਵੀ ਬਹੁਤ ਸਾਰੇ ਕਾਲਜਿਸ ਦੇ ਵਿੱਚ, ਐਜ਼ ਏ ਟੀਚਰ ਵੀ ਕਰਵਾਇਆ ਮੈਂ। ਅੱਛਾ ਜੀ। ਮੇਰੇ ਘੱਟੋ ਘੱਟ 8-10 ਸਟੂਡੈਂਟਸ ਗੋਲਡ ਮੈਡਲਿਸਟ ਹੈ ਜੀ ਵਾਹ ਥੀਏਟਰ ਦੇ ਵਿੱਚੋਂ ਜੀ, ਅਤੇ ਕੰਪੀਟੀਸ਼ਨ ਹੁੰਦਾ ਹੁੰਦਾ ਸੀ, ਸੋ ਉਸ ਵੇਲੇ ਬਹੁਤ ਸਾਰੇ ਜ਼ਬਰਦਸਤ ਆਈਡੀਏ ਕਰਵਾਏ, ਅਤੇ ਉਹ ਲਿਖਣ ਦਾ ਸ਼ੌਂਕ ਉਦੋਂ ਤੋਂ ਹੀ ਹੈ, ਕਿਉਂਕਿ ਜਿਤਨੇ ਸਟੈਂਡ ਅਪ ਕਾਮੇਡੀਅਨ ਆ ਇਹ ਸਾਰੇ ਆਪਣੀ ਆਈਟਮਸ ਆਪ ਹੀ ਲਿਖਦੇ ਆ। ਹਾਂਜੀ ਹਾਂਜੀ ਸਰ, ਦੂਸਰਾ ਬੰਦਾ ਹੈਲਪ ਕਰ ਸਕਦਾ ਲਿਖਣ 'ਚ, ਲੇਕਿਨ ਉਹਨੂੰ ਸੁਰਦਾ ਆਪਣੇ ਦਾ ਪਤਾ ਹੁੰਦਾ ਵਾ। ਸੋ ਬਹੁਤ ਸਾਰੇ ਆਉਣ ਵਾਲੇ ਟਾਈਮ ਦੇ ਵਿੱਚ, ਕਿਉਂਕਿ ਇਸ ਵੇਲੇ ਮੈਂ ਕਿਸੇ ਚੀਜ਼ ਦਾ ਜ਼ਿਕਰ ਇਸ ਕਰਕੇ ਨਹੀਂ, ਕਿਉਂਕਿ ਜਦੋਂ ਤੱਕ ਪਰਦੇ 'ਤੇ ਨਹੀਂ ਆ ਜਾਂਦਾ ਬਿਲਕੁਲ ਬਿਲਕੁਲ ਉਦੋਂ ਤੱਕ ਹਵਾ 'ਚ ਹੀ ਲੱਗਦੀ ਗੱਲ, ਲੇਕਿਨ ਉਹ ਇਸ ਨੇ ਇਤਨੇ ਅੱਛੇ ਆਈਡੀਆ ਹੈ ਕਿ ਜਿਹੜੇ ਇੱਕ ਮੈਸੇਜ ਵੀ ਦੇਣਗੇ ਔਰ ਕਾਮੇਡੀ ਵੀ ਹੋਏਗੀ, ਸੋਸ਼ਲ ਮਤਲਬ ਟੋਟਲ ਮਸਾਲਾ ਹੋਏਗਾ ਜਿਹਦੇ 'ਚ ਮੈਸੇਜ ਵੀ ਹੋਏਗਾ। ਹੁਣ ਤੁਸੀਂ ਪਹਿਲਾਂ ਗੱਲ ਕਰਦਿਆਂ ਕਰਦਿਆਂ ਜ਼ਿਕਰ ਕੀਤਾ ਕਿ ਬੰਬਈ ਨਗਰੀ ਕਿਸ ਤਰ੍ਹਾਂ ਦੀ ਹੈ, ਜਿੱਥੇ ਭਾਵੇਂ ਐਸਟੈਬਲਿਸ਼ ਕੋਈ ਅਦਾਕਾਰ ਵੀ ਆ, ਉਹ ਵੀ ਬੇਸਿਕਲੀ ਸਟਰਗਲਰ ਹੀ ਹੈ ਜੀ, ਉਹ ਨਵੀਂ ਫਿਲਮ ਵਾਸਤੇ, ਅਗਲੇ ਕੰਮ ਵਾਸਤੇ। ਹੁਣ ਬਹੁਤ ਸਾਰੇ ਦਰਸ਼ਕ ਇਸ ਤਰ੍ਹਾਂ ਦੇ ਹੋਣਗੇ, ਜਿਹੜਾ ਯੂਥ ਆਪਾਂ ਨੂੰ ਵੇਖ ਰਿਹਾ, ਮੁੰਡੇ ਵੀ ਕੁੜੀਆਂ ਵੀ ਜੀ, ਉਹਨਾਂ ਦੇ ਸਿਰ 'ਤੇ ਭੂਤ ਸਵਾਰ ਹੈ ਕਿ ਅਸੀਂ ਤਾਂ ਵੀ ਵੱਡੇ ਪਰਦੇ 'ਤੇ ਆਉਣਾ, ਅਸੀਂ ਤਾਂ ਕਲਾਕਾਰ ਬਣਨਾ, ਅਸੀਂ ਤਾਂ ਐਕਟਰ ਬਣਨਾ। ਉਹਨਾਂ ਵਾਸਤੇ ਕੋਈ ਤੁਹਾਡੀ ਦਿੱਤੀ, ਤੁਹਾਡੀ ਆਖੀ ਗੱਲ ਸ਼ਾਇਦ ਕੰਮ ਆ ਸਕਦੀ ਹੈ ਕਿ ਬੰਬਈ ਨਗਰੀ ਜਾਣ ਤੋਂ ਪਹਿਲਾਂ ਉਹ ਕਿਹੜੀਆਂ ਗੱਲਾਂ ਦਾ ਖਿਆਲ ਰੱਖਣ, ਜਾਂ ਚੁੱਪ ਕਰਕੇ ਚੁੱਕਣ 4 ਲੀੜੇ ਕੱਪੜੇ ਅਤੇ ਤੁਰ ਪੈਣ, ਕੀ ਕਹੋਗੇ? ਨਹੀਂ ਜੀ, ਸਭ ਤੋਂ ਪਹਿਲਾਂ ਜੇ ਅਗਰ ਕਿਸੇ 'ਤੇ ਕਲਾਕਾਰੀ ਦਾ ਭੂਤ ਸਵਾਰ ਆ ਜੀ, ਅਤੇ ਉਸ ਭੂਤ ਨੂੰ ਉਤਰਨ ਨਹੀਂ ਦੇਣਾ। ਵਾਹ, ਬਹੁਤ ਸਾਰੇ ਬੰਦੇ ਕਹਿੰਦੇ ਨਾ ਭੂਤ ਨਹੀਂ ਨਹੀਂ ਨਹੀਂ, ਉਹ ਭੂਤ ਕਿਸੇ ਖੁਸ਼ਕਿਸਮਤ ਦੇ ਸਿਰ 'ਤੇ ਸਵਾਰ ਹੁੰਦਾ ਵਾ, ਮਾਲਕ ਦੀ ਰਹਿਮਤ ਹੁੰਦੀ ਹੈ ਅਤੇ ਉਹਦੀ ਸਵਾਰੀ ਬਣੇ ਰਹੋ। ਹਾਂਜੀ, ਕੋਈ ਕਲਾਕਾਰ ਕਲਾਕਾਰੀ ਉਹਦੇ 'ਤੇ ਸਵਾਰ ਜੇ ਮਾਲਕ ਦੀ ਰਹਿਮਤ ਹੋ ਜਾਏ, ਕੋਈ ਸਿੰਗਰ ਇੱਦਾਂ ਹੀ ਨਹੀਂ ਬਣ ਜਾਂਦਾ, ਕੋਈ ਕੋਮੇਡੀਅਨ ਜਾਂ ਐਕਟਰ ਇੱਦਾਂ ਨਹੀਂ ਬਣ ਜਾਂਦਾ, ਇਹਦਾ ਮਤਲਬ ਉਹਦੇ 'ਤੇ ਭੂਤ ਸਵਾਰ ਹੁੰਦਾ ਤਾਂ ਹੀ ਉਹ ਬਣਦਾ ਉਹਦੀ ਰਹਿਮਤ ਨਾਲ। ਲੇਕਿਨ ਹਾਂ, ਉਹ ਜਿਹੜਾ ਭੂਤ ਸਵਾਰ ਹੈ ਜੀ ਜੀ, ਉਸ ਭੂਤ ਨੂੰ ਡਾਇਰੈਕਸ਼ਨ ਤੁਹਾਡੇ ਮਨ ਨੇ ਤੁਹਾਡੇ ਦਿਲ ਨੇ ਦੇਣੀ ਹੈ ਕਿ ਕਾਕਾ ਇਹ ਹੁਣ ਜਿਹੜਾ ਸਵਾਰ 'ਤੇ ਹੋ ਗਿਆ ਤੁਸੀਂ ਸਾਡੇ ਸਿਰ 'ਤੇ, ਇਹ ਹੁਣ ਬੇਸਿਕਲੀ ਰਾਈਟ ਡਾਇਰੈਕਸ਼ਨ ਕੀ ਹੈ, ਸਭ ਤੋਂ ਪਹਿਲਾਂ ਕੀ ਕਰਨਾ ਚਾਹੀਦਾ, ਕਿ ਇਹ ਸਿੱਧਾ ਬੋਰੀਆ ਬਿਸਤਰਾ ਚੱਕ ਕੇ ਸਿੱਧਾ ਬੰਬੇ ਵੜ ਜਾਈਏ ਜਾ ਕੇ, ਕਿ ਆਪਣਾ ਸਭ ਤੋਂ ਪਹਿਲਾਂ ਸਟੱਡੀ ਜਿਹੜੀ ਆਪ ਜੋ ਕੰਮ ਕਰ ਰਹੇ ਉਹ ਕੰਪਲੀਟ ਕਰੀਏ? ਮੇਰੇ ਹਿਸਾਬ ਨਾਲ ਸਭ ਤੋਂ ਪਹਿਲਾਂ ਜਿਹੜੀ ਬੇਸਿਕ ਸਟੱਡੀ ਇਨਸਾਨ ਨੂੰ ਹੁੰਦੀ ਉਹ ਜ਼ਰੂਰੀ ਹੈ, ਉਸ ਤੋਂ ਬਾਅਦ ਜਿਹੜੇ ਤੁਹਾਡੇ ਘਰਦਿਆਂ ਦੀ ਰਾਏ ਉਹਨਾਂ ਦੀ ਸਹਿਮਤੀ ਹੋਣਾ ਜ਼ਰੂਰੀ ਹੈ, ਉਸ ਤੋਂ ਬਾਅਦ ਸਰ ਇਹ ਸਟੈਪ ਤੇ ਲੈਣਾ ਹੀ ਲੈਣਾ ਕਿਸੇ ਵੇਲੇ ਜੇ, ਕਿਉਂਕਿ ਉਹ ਸਮੁੰਦਰ ਹੈਗਾ, ਬੰਬੇ ਸਮੁੰਦਰ ਆ। ਬਾਕੀ ਜਦੋਂ ਰਾਈਟ ਟਾਈਮ ਰਾਈਟ ਟਾਈਮ ਵੇਲਾ ਆਵੇ, ਜਦੋਂ ਤੁਹਾਨੂੰ ਲੱਗੇ ਕਿ ਹਾਂ ਯਾਰ ਹੁਣ ਮਤਲਬ ਹੁਣ ਮੈਂ ਬਸ ਹੁਣ ਮਾਰ ਦੀ ਲੋਹਾ ਗਰਮ, ਹੁਣ ਲੋਹਾ ਗਰਮ ਹਥੌੜਾ ਮਾਰ ਦੋ, ਤਾਂ ਫਿਰ ਮੈਂ ਕਹਿੰਦਾ ਬਿਲਕੁਲ ਸਰ, ਪੂਰੇ ਜਾਨ ਦੇ ਨਾਲ ਪੂਰੇ ਕੌਨਫੀਡੈਂਸ ਦੇ ਨਾਲ, ਕਿਉਂਕਿ ਉਹ ਕੌਨਫੀਡੈਂਸ ਉਹ ਤੁਹਾਡਾ ਉਹ ਜਿਹੜੀ ਚੀਜ਼ ਹੀ ਤੁਹਾਨੂੰ ਇੱਕ ਮੁਕਾਮ ਤੱਕ ਪਹੁੰਚਾਏਗੀ, ਉਹ ਟਾਈਮ ਦੇਖ ਕੇ ਤੁਸੀਂ ਤੁਹਾਨੂੰ। ਬਾਕੀ ਦੂਸਰੇ ਨਾਲੋਂ ਸੁਣੋ ਸਭ ਦੀ, ਲੇਕਿਨ ਤੁਹਾਨੂੰ ਕਰਨੀ ਆਪਣੇ ਮਨ ਦੀ ਮਰਜ਼ੀ ਪੈਣੀ ਹੈ, ਤੁਹਾਨੂੰ ਤੁਹਾਡਾ ਮਨ ਸਭ ਤੋਂ ਵੱਡੇ ਜੱਜ ਤੁਸੀਂ ਖੁਦ ਦੇ ਆਪ ਹੁੰਦੇ ਹੋ। ਦੂਸਰਾ ਬੰਦਾ ਇੰਨੀ ਡਾਇਰੈਕਸ਼ਨ, ਦੂਸਰਾ ਬੰਦਾ ਤੁਹਾਨੂੰ ਆਪਣਾ ਐਕਸਪੀਰੀਅੰਸ ਦੱਸ ਸਕਦਾ, ਤੁਹਾਨੂੰ ਕੋਈ ਗੱਲ ਕਰ ਸਕਦਾ, ਪਰ ਮੇਰੇ ਹਿਸਾਬ ਦੇ ਵਿੱਚ ਸਭ ਤੋਂ ਵੱਡਾ ਜੱਜ ਜਿਹੜਾ ਹੈ ਉਹ ਫੈਸਲਾ ਲੈਣ ਉਹ ਬੰਦਾ ਖੁਦ ਹੁੰਦਾ ਵਾ। ਤੁਸੀਂ ਯੂਥ ਫੈਸਟੀਵਲ ਦੀ ਗੱਲ ਕੀਤੀ ਹੈ, ਉਦੋਂ ਜਿਹੜਾ ਕਾਲਜ ਦੇ ਵਿੱਚ ਯੂਨੀਵਰਸਿਟੀ ਦੇ ਵਿੱਚ ਕੋਈ ਟੋਪਰ ਹੋਵੇ, ਕੋਈ ਐਕਸਟਰਾ ਕਰੀਕੁਲਰ ਐਕਟੀਵਿਟੀ ਦੇ ਵਿੱਚ ਮੋਹਰੀ ਹੋਵੇ, ਫਿਰ ਤੁਹਾਡੇ ਵਰਗਾ ਦੀਪਕ ਵੀ ਹੋਵੇ ਅਤੇ ਨਾਲ ਰਾਜਾ ਵੀ ਹੋਵੇ, ਸੋਹਣਾ ਵੀ ਹੋਵੇ, ਸੁਨੱਖਾ ਵੀ ਹੋਵੇ, ਕੁੰਡੀਆਂ ਬਹੁਤ ਪੈਂਦੀਆਂ ਇੱਧਰ ਉੱਧਰੋਂ। ਨਹੀਂ ਨਹੀਂ ਉਹ ਨੀ, ਉਹੀ ਉਹ ਕੌਣ ਸੀ? ਕਈ ਐਕਚੁਅਲੀ ਇੱਕ ਬ੍ਰੇਕਾਂ ਕਿਉਂ ਲੱਗ ਗਈਆਂ ਜੀ ਆ ਕੇ, ਉਹ ਤੇ ਸੀ ਕੌਣ ਸੀ ਜੀ? ਸਰ ਇੱਕ ਹੈ ਸੀ ਜੀ ਕੁੜੀ, ਯੂਨੀਵਰਸਿਟੀ 'ਚ ਪੜ੍ਹਦੀ ਸੀ, ਉਹਦੇ ਨਾਲ ਤੁਹਾਨੂੰ ਦੱਸ ਕੇ ਕਿ ਤੁਸੀਂ ਉਹਨੇ ਕੁੰਡੀ ਦੀ ਗੱਲ ਕੀਤੀ ਜੀ, ਅਤੇ ਬਸ ਉਹ ਕੁੰਡੀ ਪੈ ਗਈ ਜੀ। ਅੱਛਾ ਜੀ। ਪਰ ਉਸ ਤੋਂ ਬਾਅਦ ਫਿਰ ਬੜਾ ਦੁੱਖ ਦੀ ਗੱਲ ਇਹ ਹੋਈ ਕਿ ਬੜਾ ਪਿਆਰ ਵੀ ਪਿਆ ਆਪਸ 'ਚ, ਗੱਲਾਂ ਬਾਤਾਂ ਹੁੰਦੀਆਂ ਸੀ, ਇੱਦਾਂ ਦੀ ਗੱਲ ਨਹੀਂ, ਚਿੱਠੀਆਂ ਮੈਂ ਕਹਿੰਦਾ ਕਈ ਚਿੱਠੀਆਂ ਵੀ ਲਿਖੀਆਂ ਦੌਰ ਚਿੱਠੀਆਂ ਦਾ ਸੀ, ਨਹੀਂ ਨਹੀਂ ਚਿੱਠੀਆਂ, ਉਸ ਤੋਂ ਬਾਅਦ ਮੇਰੀਆਂ ਚਿੱਠੀਆਂ ਬਾਅਦ 'ਚੋਂ ਫੜੀਆਂ ਵੀ ਗਈਆਂ। ਅੱਛਾ ਜੀ। ਅਤੇ ਉਹ ਪ੍ਰੋਬਲਮ ਇਹ ਪਈ ਕਿ ਉਹ ਉਸੇ ਕੁੜੀ ਨਾਲ
ਪੰਗਾ ਵਿਆਹ ਹੋ ਗਿਆ ਮੇਰਾ ਚੰਗੇ ਰਹੇ ਨਹੀਂ ਮੈਂ ਤਾਂ ਸੋਚਾਂ ਕਿ ਤਲਕ ਗਏ ਤੇ ਫੜੀਆਂ ਗਈਆਂ ਸੀ ਆਪਣੇ ਮੈਂ ਉਹਦੀਆਂ ਚਿੱਠੀਆਂ ਫੜ ਲਈਆਂ ਉਹਨੇ ਮੇਰੀਆਂ ਫੜ ਲਈਆਂ ਜਦੋਂ ਵਿਆਹ ਹੋ ਗਿਆ ਮੈਂ ਕਿਹਾ ਫੜ ਲਓ ਚਿੱਠੀਆਂ ਹੁਣ ਕਿਹੜਾ ਕਿਸੇ ਨੇ ਹੋਰ ਨਹੀਂ ਫੜ ਬਣਾਈਆਂ ਤਾਂ ਕਰਨੀਆਂ ਕੋਈ ਨਹੀਂ ਅੱਛਾ ਇਸ ਦੇ ਵਿੱਚ ਘਰਦਿਆਂ ਨੇ ਤਾਂ ਕੋਈ ਤੰਗ ਨਹੀਂ ਅੜਾਈ ਜੀ ਨਹੀਂ ਜੀ ਨਹੀਂ ਨਹੀਂ ਘਰਦਿਆਂ ਨੇ ਕੋਈ ਨਹੀਂ ਬਸ ਹੱਥ ਜ਼ਰੂਰ ਆਸ਼ੀਰਵਾਦ ਦਾ ਰੱਖਤਾ ਉਹਨਾਂ ਨੇ ਵੈਰੀ ਨਾਈਸ ਤੇ ਘਰਦਿਆਂ ਦਾ ਹਮੇਸ਼ਾ ਸਪੋਰਟ ਰਿਹਾ ਜੀ ਮਿਸ ਔਰ ਜਿਸ ਕਲਾਕਾਰ ਤੁਹਾਡੇ ਕੈਰੀਅਰ ਨੂੰ ਬਿਲਡ ਕਰਨ ਵਿੱਚ ਵੀ ਜੀ ਬਿਲਕੁਲ ਜੀ ਮੇਰੇ ਮੰਮੀ ਦਾ ਡੈਡੀ ਦਾ ਉਹ ਭਰਾਵਾਂ ਦਾ ਉਹਨਾਂ ਸਾਰਿਆਂ ਨੂੰ ਮੈਂ ਵਾਕਈ ਕਿਉਂਕਿ ਅਗਰ ਕਲਾਕਾਰ ਨੂੰ ਅਗਰ ਘਰ ਵੱਲੋਂ ਇੱਦਾਂ ਦੀ ਸਪੋਰਟ ਮਿਲ ਜਾਏ ਤਾਂ ਉਹ ਕਲਾਕਾਰ ਵੈਸੇ ਹੀ ਨਿਖਰ ਜਾਂਦਾ ਹਾਂਜੀ ਹਾਂਜੀ ਉਹ ਕਲਾ ਉਹਦੀ ਨਿਖਰੀ ਜਾਂਦੀ ਹੈ ਹੁਣ ਘਰੋਂ ਵੱਲੋਂ ਤੁਹਾਨੂੰ ਸਪੋਰਟ ਹੈ ਜੀ ਜਿੱਥੇ ਕੁੰਡੀ ਪਾਈ ਸੀ ਉਹ ਸਾਰਾ ਸਮਾਨ ਸਿਰੇ ਲੈ ਆਏ ਘਰ ਹੀ ਲੈ ਆਏ ਹੁਣ ਅਗਲੀ ਗੱਲ ਮੈਨੂੰ ਵੀ ਦੱਸੋ ਹਰ ਕੋਈ ਵਿਅਕਤੀ ਜਿਹੜਾ ਕੋਈ ਚੰਗਾ ਕੰਮ ਕਰਨਾ ਚਾਹੁੰਦਾ ਕਿਸੇ ਵੀ ਫੀਲਡ ਦੇ ਵਿੱਚ ਬਾਕੀਆਂ ਨਾਲੋਂ ਅੱਗੇ ਵਧਣਾ ਚਾਹੁੰਦਾ ਜੀ ਕੋਈ ਨਾ ਕੋਈ ਦੋਸਤ ਮਿੱਤਰ ਯਾਰ ਬੇਲੀ ਇਸ ਤਰ੍ਹਾਂ ਦੇ ਹੁੰਦੇ ਨੇ ਜਿਹੜੇ ਉਂਗਲ ਫੜ ਕੇ ਕਹਿੰਦੇ ਨੇ ਅਸੀਂ ਪੌੜੀ ਬਣਦੇ ਹਾਂ ਤੂੰ ਉੱਪਰ ਚੜ੍ਹ ਕਈ ਹੁੰਦੇ ਨੇ ਤੂੰ ਚੜ੍ਹਿਆ ਕਿਵੇਂ ਆ ਜਾ ਲਾ ਲਈਏ ਹਰ ਇਨਸਾਨ ਦੀ ਜ਼ਿੰਦਗੀ 'ਚ ਦੋਵੇਂ ਤਰ੍ਹਾਂ ਦੇ ਲੋਕ ਮਿਲਦੇ ਆ ਤੁਹਾਡੇ 'ਚ ਉਹ ਕੌਣ ਕੌਣ ਪੌੜੀਆਂ ਬਣੇ ਮੇਰੀ ਸਮਝ 'ਚ ਇਹ ਹੈ ਜੀ ਪੌੜੀਆਂ ਮੈਂ ਤਾਂ ਉਹਨਾਂ ਸਾਰਿਆਂ ਨੂੰ ਨਤਮਸਤਕ ਹੁੰਦਾ ਮੈਂ ਸਾਰਿਆਂ ਨੂੰ ਸਲਾਮ ਕਰਦਾ ਜਿਨ੍ਹਾਂ ਨੇ ਸਾਥ ਦਿੱਤਾ ਉਹ ਸਾਥ ਉਹਨਾਂ ਦਾ ਸਾਥ ਨੇ ਅੱਗੇ ਵਧਾਇਆ ਜਿਨ੍ਹਾਂ ਨੇ ਸਾਥ ਨਹੀਂ ਦਿੱਤਾ ਉਹਨਾਂ ਨੇ ਬਹੁਤ ਕੁਛ ਸਿਖਾਇਆ ਤਾਂ ਵੀ ਉਹਨਾਂ ਨੇ ਅੱਗੇ ਵਧਾਉਂਦੇ ਆ ਅੱਗੇ ਵਧਾਇਆ ਉਹਨਾਂ ਨੇ ਠੀਕ ਹੈ ਜੀ ਸੋ ਉਹਨਾਂ ਸਾਰੇ ਯਾਰ ਬੇਲੀਆਂ ਦਾ ਸਲਾਮ ਹੈ ਉਹਨਾਂ ਨੂੰ ਸਲਿਊਟ ਹੈ ਉਹਨਾਂ ਨਤਮਸਤਕ ਹੈ ਜਿਨ੍ਹਾਂ ਦੇ ਵਿੱਚੋਂ ਮੈਂ ਕੁਛ ਬੰਦਿਆਂ ਦਾ ਜ਼ਿਕਰ ਕਰਨਾ ਚਾਹਾਂਗਾ ਇੱਕ ਪੰਜਾਬ ਦੇ ਵਿੱਚ ਐਨ ਜੀ ਓ ਆ ਬਹੁਤ ਵਧੀਆ ਕੰਮ ਕਰ ਰਹੀ ਹੈ ਸਮਾਜ ਸੇਵਾ ਦਾ ਉਹਦੇ ਪ੍ਰੈਜ਼ੀਡੈਂਟ ਹੈ ਪ੍ਰੋਫੈਸਰ ਲਖਬੀਰ ਸਿੰਘ ਹੋਣੀ ਮੈਂ ਸੈਲਿਊਟ ਕਰਦਾ ਖੁਦ ਮਤਲਬ ਕੈਂਸਰ ਪੇਸ਼ੈਂਟ ਹੋਣ ਦੇ ਬਾਵਜੂਦ ਲੱਖਾਂ ਲੋਕਾਂ ਨੂੰ ਉਹ ਐਸੀਆਂ ਮਤਲਬ ਸੇਵਾਵਾਂ ਦੇ ਰਹੇ ਆ ਤੁਸੀਂ ਮਤਲਬ ਸੋਚ ਵੀ ਨਹੀਂ ਸਕਦੇ ਉਸ ਤੋਂ ਬਾਅਦ ਧਰਮਿੰਦਰ ਤਿਵਾੜੀ ਸਾਹਿਬ ਡਾਇਰੈਕਟਰ ਰਜਿੰਦਰ ਕਸ਼ਯਪ ਸਾਹਿਬ ਮੇਰਾ ਸਾਥੀ ਡਿਪਟੀ ਰਾਜਾ ਘੁੱਗੀ ਭਾਜੀ ਚਾਚਾ ਰੌਣਕੀ ਰਾਮ ਦੁਆਬਾ ਕਾਲਜ ਜਲੰਧਰ ਔਰ ਕਰਾਟੇ ਦੀ ਦੁਨੀਆ ਦੇ ਵਿੱਚ ਕਿੰਗ ਸੰਜੇ ਕਰਾਟੇ ਜੀ ਸੰਜੇ ਗੋਕਲ ਜੀ ਉਹਨਾਂ ਦੀ ਸਾਰੀ ਦੁਨੀਆ ਦੇ ਵਿੱਚ ਬਹੁਤ ਸਾਰੀ ਅਕੈਡਮੀਜ਼ ਹੈ ਉਹਨਾਂ ਨੇ ਬੇਹੱਦ ਸਾਥ ਦਿੱਤਾ ਪ੍ਰੋਡਿਊਸਰ ਐਂਡ ਡਾਇਰੈਕਟਰ ਬੰਨੀ ਸ਼ਰਮਾ ਜੀ ਔਰ ਇੱਥੇ ਜਿਨ੍ਹਾਂ ਦੀ ਵਜ੍ਹਾ ਨਾਲ ਕੈਨੇਡਾ ਆਗਮਨ ਹੋਇਆ ਦ ਟਾਈਮਸ ਆਫ ਕੈਨੇਡਾ ਦੇ ਮੈਨੇਜਿੰਗ ਡਾਇਰੈਕਟਰ ਵਿਨੇ ਸ਼ਰਮਾ ਜੀ ਔਰ ਗੋਲਡਨ ਹਿੱਲ ਐਂਟਰਟੇਨਮੈਂਟ ਦੇ ਪ੍ਰੈਜ਼ੀਡੈਂਟ ਪਾਲੀ ਭਾਜੀ ਸੋ ਮੈਂ ਕਿੰਨੇ ਬੰਦਿਆਂ ਦਾ ਨਾਮ ਲਵਾਂ ਜਿਨ੍ਹਾਂ ਨੂੰ ਮੈਂ ਕਹਿੰਦਾ ਸਲਿਊਟ ਔਰ ਮੇਰਾ ਵੀਰ ਤੇਜੀ ਸੰਧੂ ਜਿਹੜਾ ਅਸੀਂ ਯੂਨੀਵਰਸਿਟੀ ਤੋਂ ਨਾਲ ਹੈ ਹਾਂ ਸਰ ਕਪਿਲ ਸ਼ਰਮਾ ਚੰਦਨ ਪ੍ਰਭਾਕਰ ਤੇਜੀ ਸੰਧੂ ਇਹ ਸਾਰੇ ਅਸੀਂ ਯੂਨੀਵਰਸਿਟੀ ਤੋਂ ਨਾਲ ਹਾਂ ਅਤੇ ਹਾਲੇ ਤੱਕ ਉਹੀ ਪਿਆਰ ਹੈ ਉਹੀ ਸਾਡਾ ਸਾਥ ਹੈ ਅਤੇ ਉਹੀ ਯਾਰ ਨੇ ਜੋ ਪਹਿਲੀਆਂ ਤੋਂ ਨਾਲ ਮੈਂ ਕਹਿੰਦਾ ਇਹੀ ਇਹ ਮੈਂ ਤੈ ਦਿਲੋਂ ਉਹਨਾਂ ਦੇ ਲਈ ਨਿਕਲਦਾ ਕਿ ਇਹ ਚੜ੍ਹਦੀ ਕਲਾ 'ਚ ਰਹਿਣ ਹਮੇਸ਼ਾ ਮੇਰੇ ਯਾਰ ਮਿੱਤਰ ਔਰ ਬਾਕੀ ਤੁਸੀਂ ਜਿਹੜਾ ਪੁੱਛਿਆ ਕਿ ਜਿਹਨੇ ਸਾਥ ਦਿੱਤਾ ਜਿਹਨੇ ਨਹੀਂ ਦਿੱਤਾ ਮੈਂ ਕਹਿੰਦਾ ਹਰ ਬੰਦਾ ਤੁਹਾਨੂੰ ਕੁਛ ਨਾ ਕੁਛ ਸਿਖਾਉਂਦਾ ਅਤੇ ਮੇਰੀ ਬਿਰਤੀ ਇਹ ਹੈ ਜੀ ਕਿ ਹਰ ਬੰਦੇ ਤੋਂ ਕੁਛ ਨਾ ਕੁਛ ਸਿੱਖ ਲਓ ਬਿਲਕੁਲ ਕਮੀਆਂ ਤਾਂ ਹਰ ਕਦੇ ਵਿੱਚ ਹੁੰਦੀਆਂ ਹੋ ਸਕਦਾ ਆਪਣੇ ਚੰਗੀਆਂ ਗੱਲਾਂ ਲੈ ਲਓ ਜੀ ਹਾਂ ਚੰਗੀਆਂ ਚੰਗੇ ਗੁਣ ਲੈ ਲਓ ਸਰ ਔਰ ਬਾਕੀ ਚੀਜ਼ਾਂ ਉਹਦੇ ਕੋਲ ਰਹਿਣ ਦਿਓ ਅਤੇ ਨਹੀਂ ਤਾਂ ਕਮੀਆਂ ਤਾਂ ਸਾਡੇ 'ਚ ਵੀ ਬਹੁਤ ਹੈਗੀਆਂ ਹੁਣ ਤੁਸੀਂ ਸਟੇਜਾਂ ਪੰਜਾਬ ਦੇ ਵਿੱਚ ਵੀ ਬਹੁਤ ਕੀਤੀਆਂ ਦੂਰਦਰਸ਼ਨ 'ਤੇ ਵੀ ਕੀਤੀਆਂ ਬੰਬੇ ਜਾ ਕੇ ਵੀ ਕੀਤੀਆਂ ਨੇ ਦੁਨੀਆਂ ਦੇ ਹਰ ਕੋਨੇ ਵਿੱਚ ਕੀਤੀਆਂ ਨੇ ਜੀ ਬਹੁਤ ਸਾਰੇ ਮੇਰੇ ਵਰਗੇ ਸਿਖਾਂਦਰੂ ਲੋਕ ਹੋਣਗੇ ਜਿਹੜੇ ਸਿੱਖਣਾ ਚਾਹੁਣਗੇ ਯਾਰ ਸਟੇਜ 'ਤੇ ਜਾਣਾ ਹੈ ਜੀ ਆਡੀਅੰਸ ਕਿਵੇਂ ਕੀ ਲੈਣੀ ਹੈ ਇਹ ਗੁਣ ਇਹ ਉਹਦੀ ਬਖਸ਼ ਹੈਗੀ ਸੀ ਮੈਨੂੰ ਜੌਨੀ ਲਿਵਰ ਸਾਹਿਬ ਦੀ ਗੱਲ ਯਾਦ ਆ ਰਹੀ ਸੀ ਜੌਨੀ ਲਿਵਰ ਸਾਹਿਬ ਗੋਵਿੰਦਾ ਜੀ ਚਾਰਲੀ ਚੈਪਲਿਨ ਔਰ ਕਿਸ਼ੋਰ ਕੁਮਾਰ ਜੀ ਮੈਂ ਆਪਣੀ ਲਾਈਫ ਦੇ ਵਿੱਚ ਉਹ ਪਿੱਲਰ ਹੈ ਜਿਹਨਾਂ ਕੋਲ ਮੈਂ ਬਹੁਤ ਕੁਛ ਸਿੱਖਿਆ ਮੈਂ ਅੱਜ ਵੀ ਗੋਵਿੰਦਾ ਜੀ ਨੂੰ ਮਿਲਦਾ ਜੌਨੀ ਭਾਈ ਨੂੰ ਮਿਲਦਾ ਜੌਨੀ ਲਿਵਰ ਸਾਹਿਬ ਨੇ ਇਹ ਦੱਸਿਆ ਕਿ ਜਿਹੜੀ ਤਾਕਤ ਮਾਲਿਕ ਨੇ ਸਟੈਂਡ ਅਪ ਕਾਮੇਡੀਅਨਸ ਨੂੰ ਦਿੱਤੀ ਹੈ ਉਹ ਵੱਡੇ ਵੱਡੇ ਐਕਟਰ ਨੂੰ ਨਹੀਂ ਦਿੱਤੀ ਵੀ ਨਹੀਂ ਦਿੱਤੀ ਬਿਲਕੁਲ ਕਿਉਂਕਿ ਇੱਕ ਸਟੈਂਡ ਅਪ ਕਾਮੇਡੀਅਨ ਕੋ ਉਹ ਤਾਕਤ ਆ ਜੋ ਆਡੀਅੰਸ ਨੂੰ ਇੱਕ ਡੇਢ ਘੰਟੇ ਤੱਕ ਵੀ ਹੋਲਡ ਕਰਕੇ ਰੱਖ ਸਕਦਾ ਕੀ ਪਾਵਰ ਹੈ ਜੀ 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 ਸਰ ਲੇਕਿਨ ਕਹਿੰਦੇ ਉਹ ਪਾਵਰ ਨੂੰ ਘਮੰਡ ਨਹੀਂ ਬਣਾਉਣਾ ਜਿਸ ਤਰ੍ਹਾਂ ਤੁਸੀਂ ਬਹੁਤ ਅੱਛੀ ਗੱਲ ਕੀਤੀ ਸੀ ਕਿ ਆਹ ਥੱਲੇ ਪੈਰ ਲੱਗ ਜਾਣ ਤੁਹਾਡੇ ਜਿਹੜਾ ਧਰਤੀ 'ਤੇ ਜੁੜਿਆ ਰਹਿੰਦਾ ਬੰਦਾ ਕਦੇ ਡਿੱਗਦਾ ਨਹੀਂ ਅਤੇ ਥੋੜ੍ਹੀ ਜਿਹੀ ਬੁਲੰਦੀ ਪਾ ਕੇ ਹਵਾ 'ਤੇ ਉੱਡਣ ਨਾਲ ਉਹਨੇ ਡਿੱਗਣਾ ਡਿੱਗਣਾ ਸੋ ਉਹ ਜੌਨੀ ਲਿਵਰ ਸਾਹਿਬ ਉਹਨੇ ਖੁਦ ਆਪਣਾ ਐਕਸਪੀਰੀਅੰਸ ਦੱਸਿਆ ਇੱਕ ਵਾਰ ਕਿ ਮੈਂ ਬੇਟਾ ਇੱਕ ਵਾਰ ਕਰ ਰਹਾ ਤਾ ਦੋ
ਉਹ ਹੈ ਅਰੇ ਬਾਬਾ ਉਹਨਾਂ ਸਟਾਈਲ ਹੈ ਜੀ। ਤੋ 400 ਤੋਂ ਉੱਤੇ ਫਿਲਮਾਂ ਕਰ ਚੁੱਕੇ ਬਹੁਤ, ਔਰ ਹਜ਼ਾਰਾਂ ਹੀ ਸਟੇਜ ਸ਼ੋ ਲਾਈਵ ਸਟੈਂਡ ਅਪ ਕਾਮੇਡੀ ਦੇ ਸ਼ੋਜ਼ ਕਰ ਚੁੱਕੇ। ਮੈਂ ਕਹਿੰਦਾ ਉਹ ਇਜ਼ ਵਨ ਔਨ ਓਨਲੀ, ਇਕੱਲੇ ਹੀ 3-4 ਘੰਟੇ ਸਟੇਜ ਸ਼ੋ ਕਰ ਸਕਦੇ ਜਾਂਦੇ। ਅਤੇ ਉਹ ਜਦੋਂ ਸ਼ੁਰੂ ਸ਼ੁਰੂ ਤੋਂ ਉਹਨਾਂ ਨੇ ਦੱਸਿਆ, ਕਹਿੰਦੇ ਮੈਂ ਵੀ ਇੱਕ ਵਾਰ ਮੈਂ ਕਾਮੇਡੀ ਕਰ ਰਿਹਾ ਤਾਂ ਤੋ ਔਰ ਇਹ ਸੁਣਾ ਰਹੇ ਤੋ ਕਿਸੇ ਨੇ ਮੇਰੇ ਕੋ ਚਮਾਟ ਮਾਰ ਦੀ। ਅੱਛਾ ਜੀ। ਕਿਸੇ ਨੇ ਮੇਰੇ ਕੋ ਕਹਾ ਕਿ ਇਹ ਕਿਆ ਤੋ, ਮੈਂ ਉਸ ਦਿਨ ਥੋੜ੍ਹਾ ਸਾ ਅਪਸੈਟ ਹੋਇਆ, ਇਹ ਕਿਆ ਹੋ ਗਿਆ। ਲੇਕਿਨ ਕਹਿਤਾ ਕਿ ਉਸਕੇ ਬਾਅਦ ਮੇਰੇ ਕੋ ਜੀਸਸ ਨੇ, ਮਾਲਿਕ ਨੇ ਐਸੀ ਪਾਵਰ ਦੀ ਕਿ ਉਸਕੇ ਉਸ ਚੀਜ਼ ਨੇ ਐਸਾ ਸਿਖਾਇਆ ਕਿ ਐਸਾ ਸਿਖਾਇਆ ਕਿ ਉਸਕੇ ਬਾਅਦ ਫਿਰ ਮੇਰੀ ਹਰ ਬਾਤ ਪਰ ਲੋਗੋ ਨੇ ਐਪਰੀਸ਼ੀਏਟ ਕੀਆ, ਹਰ ਬਾਤ ਕੋ ਸਰਾਹਾ। ਹਰ ਉਹ ਅਗਰ ਕਿਸੇ ਹਰ ਕਲਾਕਾਰ ਦੇ ਨਾਲ ਇਸ ਤਰ੍ਹਾਂ ਦੀ ਗੱਲ ਹੁੰਦੀ ਹੈ ਜੀ, ਹਰ ਕਲਾਕਾਰ ਨਾਲ ਹੁੰਦੀ ਸਰ। ਕੋਈ ਅਸੀਂ ਵੀ ਅਗਰ ਸੁਣਾਉਂਦੇ ਤਾਂ ਹੋ ਸਕਦਾ ਕਿ ਕਿਸੇ ਵੇਲੇ ਲੋਕ ਸਾਨੂੰ ਇੰਨੇ ਧਿਆਨ ਨਾਲ ਨਾ ਸੁਣਦੇ ਹੋਣ, ਤਾਂ ਉਦੋਂ ਬੰਦਾ ਉਦਾਸ ਹੋ ਕੇ ਕਹਿੰਦਾ ਕਿ ਨਹੀਂ ਯਾਰ ਛੱਡ ਦਿਓ, ਇਹ ਕਰਨਾ ਹੀ ਨਹੀਂ। ਸਚਿਨ ਤੇਂਦੁਲਕਰ ਵੀ ਬਹੁਤ ਸੈਂਚਰੀਆਂ ਮਾਰੀਆਂ, ਤੇ ਲੇਕਿਨ ਬਹੁਤ ਸਾਰੇ ਐਸੀ ਪਾਰੀਆਂ ਜਿੱਥੇ ਜ਼ੀਰੋ 'ਤੇ ਆਊਟ ਹੋਇਆ, ਅਗਲਾ ਕਹੇ ਕਿ ਨਹੀਂ ਹੁਣ ਖੇਲਣਾ ਨਹੀਂ ਜਾਂ ਮੈਨੂੰ ਖੇਲਣਾ ਨੋ, ਉਹ ਸਰ ਉਤਰਾ ਚੜਾਤਾ ਜ਼ਿੰਦਗੀ 'ਚ ਆਉਂਦੇ। ਇਹ ਚੀਜ਼ਾਂ ਹੋਣੀਆਂ, ਹੋ ਸਕਦਾ ਕਿ ਕੋਈ ਜਿੱਥੇ ਅਸੀਂ ਹੈ, ਹੋ ਸਕਦਾ ਉਹ ਉਹਨਾਂ ਦਾ ਟੇਸਟ ਕੁਛ ਅਲੱਗ ਹੋਵੇ, ਆਪਾਂ ਕੁਛ ਅਲੱਗ ਹੈ, ਤੁਹਾਡੇ 'ਚ ਕਮੀ ਨਹੀਂ ਹੈ। ਉਹ ਇਸ ਤਰ੍ਹਾਂ ਉਤਾਵ ਚੜਾਵ ਹੁੰਦਾ ਹੀ ਹੈ, ਹਰ ਪਰਿਸਥਿਤੀ ਨੂੰ ਬੰਦੇ ਨੂੰ ਬੈਲੈਂਸ ਕਰਨਾ ਆ ਜਾਂਦਾ ਹੌਲੀ ਹੌਲੀ ਐਕਸਪੀਰੀਅੰਸ ਦੇ ਨਾਲ। ਪਰ ਚਾਹੇ ਰਿਸਪੋਂਸ ਘੱਟ ਮਿਲੇ ਚਾਹੇ ਜ਼ਿਆਦਾ ਮਿਲੇ, ਆਪਣੇ ਆਪ ਨੂੰ ਉਸ ਬੈਲੈਂਸ ਦੇ ਵਿੱਚ ਰੱਖਣਾ ਜਿਹੜਾ ਨਾ, ਉਹ ਮੇਨ ਕਲਾ ਉਹ ਹੈਗੀ ਹੈ ਸਰ। ਜੇ ਅਗਰ ਘੱਟ ਵੀ ਹੱਸਦੇ ਲੋਕੀ ਤਾਂ ਉਹ ਕੋਈ ਨਹੀਂ ਯਾਰ, ਕੋਈ ਟੈਨਸ਼ਨ ਨਹੀਂ, ਅੱਗੇ ਕੁਛ ਨਾ ਕੁਛ ਅੱਛਾ ਕਰੂੰਗਾ, ਹੋਰ ਵਧੀਆ ਤਰੀਕੇ ਨਾਲ ਕਰਾਂਗਾ। ਅਤੇ ਹੋਰ ਉਹ ਆਪਣੇ ਆਪ ਨੂੰ ਇਸ ਤਰੀਕੇ ਨਾਲ ਮਜ਼ਬੂਤ, ਨੈਗੇਟਿਵਿਟੀ ਨਾਲ ਨਹੀਂ ਪੋਜ਼ਿਟਿਵਿਟੀ ਨਾਲ ਮਜ਼ਬੂਤ ਕਰਕੇ ਅੰਦਰ ਅੱਗੇ ਵੱਧ ਸਕਦਾ। ਸੋ ਉਹਨਾਂ ਕੋਲ ਬਹੁਤ ਕੁਝ ਸਿੱਖਣ ਦਾ ਮੌਕਾ ਮਿਲਦਾ। ਮੈਂ ਉਹ ਜੌਨੀ ਲੀਵਰ ਸਾਹਿਬ ਵੱਡਾ ਨਾਂ ਹੈ ਜੀ ਜੀ ਫਿਲਮ ਦੇ ਵਿੱਚ, ਅਕਸਰ ਅਕਸਰ ਇੱਦਾਂ ਦੇ ਟਿਪਸ ਵਗੈਰਾ ਦਿੰਦੇ ਰਹਿੰਦੇ ਸਰ, ਔਰ ਉਹਨਾਂ ਜਦੋਂ ਸ਼ੁਰੂ ਹੋ ਜਾਂਦੇ ਕਾਮੇਡੀ ਦੇ ਜ਼ਰੀਏ ਤਾਂ ਸਾਡਾ ਹੱਸ ਹੱਸ ਕੇ ਮਤਲਬ ਬੁਰਾ ਹਾਲ ਹੋ ਜਾਂਦਾ ਜੀ। ਹੁਣ ਦੀਪਕ ਰਾਜਾ, ਜਿਸ ਤਰ੍ਹਾਂ ਮੈਂ ਗੱਲ ਕਰ ਰਿਹਾ ਸੀ ਪਹਿਲਾਂ ਵੀ, ਇੱਕ ਚੰਗਾ ਫਨਕਾਰ ਹੈ ਜੀ, ਜਿਸ ਨੇ ਬਾਕਾਇਦਾ ਉਸਤਾਦਾਂ ਦੀਆਂ ਮਾਰਾਂ ਖਾਧੀਆਂ ਹੋਈਆਂ ਨੇ ਜੀ। ਹੁਣ ਜਿਨ੍ਹਾਂ ਵੇਲਿਆਂ ਦੇ ਵਿੱਚ ਤੁਸੀਂ ਬਲਵਿੰਦਰ ਵਿੱਕੀ ਜੀ, ਚਾਚਾ ਰੌਣਕੀ ਰਾਮ ਹੋਣਾ ਕੋਲ ਜਾਂਦੇ ਹੋ, ਜਾਂ ਗੁਰਪ੍ਰੀਤ ਘੁੱਗੀ ਹੋਰਾਂ ਨਾਲ ਤੁਸੀਂ ਤਾਲਮੇਲ ਪੈਦਾ ਕਰਦੇ ਹੋ ਜੀ, ਉਹਨਾਂ ਦਿਨਾਂ ਦੇ ਵਿੱਚ ਕਿਹੜੀਆਂ ਕਿਹੜੀਆਂ ਗੱਲਾਂ ਤੋਂ ਤੁਹਾਨੂੰ ਝਿੜਕਾਂ ਪੈਂਦੀਆਂ ਸੀ? ਜਦੋਂ ਦੁਆਬਾ ਕਾਲਜ 'ਚ ਅਸੀਂ ਘੁੱਗੀ ਭਾਅ ਜੀ ਹੋਣਾਂ ਕੋਲ ਸਿੱਖਦੇ ਸੀ ਜੀ, ਉਹ ਸਾਡੇ ਟੀਚਰ ਹੁੰਦੇ ਸੀ, ਔਰ ਉਹਨਾਂ ਦੀ ਬਦੌਲਤ ਹੀ ਨੈਸ਼ਨਲ ਗੋਲਡ ਮੈਡਲ ਜਿੱਤਣ ਦਾ ਮੌਕਾ ਮਿਲਿਆ ਜੀ। 3 ਵਾਰੀ ਮੈਂ ਗੋਲਡ ਮੈਡਲ ਜਿੱਤਿਆ ਸਿਰਫ ਘੁੱਗੀ ਭਾਅ ਜੀ ਦੇ ਕਾਰਨ। ਸੋ ਉਹ ਹਮੇਸ਼ਾ ਉਹਨਾਂ ਨੇ ਵੀ ਬਹੁਤ ਚੀਜ਼ਾਂ ਸਿਖਾਈਆਂ ਕਿ ਕੋਈ ਵੀ ਜਿਹੜਾ ਰੋਲ ਕਰੋ ਉਹਦੇ ਵਿੱਚ ਕਿਸ ਤਰ੍ਹਾਂ, ਮਤਲਬ ਇੱਕ ਪਤਾ ਨਹੀਂ ਮੇਰਾ ਖਿਆਲ ਬਈਏ ਦਾ ਰੋਲ ਉਹਨਾਂ ਨੇ ਕਰਿਆ, ਇੱਕ ਕਰੈਕਟਰ ਸੀ ਜੋ ਮਤਲਬ ਬਿਹਾਰੀ ਬੋਲੀ ਬੋਲਣੀ, ਸਾਰੇ ਆ ਰਾ ਹਿਲ ਛਪਰਾ ਹਿਲ ਬਲੀਆ ਹਿਲ ਲਾ ਧਾਰੀ ਲਚਕ ਜਬ ਕਮਰੀਆ ਰੇ ਗੋਰੀ ਤੋ ਸਾਰਾ ਜੀਲਾ ਹਿਲ ਲਾ ਧਾਰੀ ਲਚਕ ਜਬ ਕਮਰੀਆ ਓ ਓ ਮੰਮਾ ਰਫੀ ਦਿਆ ਫੁੱਪੜਾ ਇਧਰ ਆ, ਤੂੰ ਕੀ ਸਵੇਰੇ ਸਵੇਰੇ ਗਾਣੇ ਗਾ ਕੇ ਕੁੜੀਆਂ ਛੱਡਣ ਡਿਆ ਓ ਇਧਰ ਆ, ਹਮਨੇ ਕਹਾ ਲੜਕੀ ਛੇਰੀ ਹੈ ਯਹਾਂ ਤੋ ਕੌਣ ਲੜਕੀ ਨਹੀਂ। ਸੋ ਇਹ ਵੇਰੀਏਸ਼ਨ ਜ਼ਰੂਰੀ ਹੈ, ਇਹ ਘੁੱਗੀ ਭਾਅ ਜੀ ਨੇ ਉਹ ਕਹਿ ਕੇ ਕਿਸ ਤਰੀਕੇ ਨਾਲ ਇੱਕ ਕਰੈਕਟਰ ਨੂੰ ਪਕੜਨਾ, ਕਿਸ ਤਰੀਕੇ ਨਾਲ ਦੂਸਰੇ ਕਰੈਕਟਰ 'ਚ ਵੜਨਾ, ਤੋਂ ਬੜਾ ਕੁਛ ਸਰ ਸਿੱਖਣ ਦਾ ਮੌਕਾ ਮਿਲਿਆ। ਔਰ ਜਦੋਂ ਕੁਛ ਗਲਤ ਕਰਦੇ ਸੀ ਤਾਂ ਉਹਨਾਂ ਵੱਲੋਂ ਝਿੜਕਾਂ ਵੀ ਪੈਂਦੀਆਂ ਸੀ, ਨੈਚੁਰਲੀ ਗੱਲ ਆ, ਨਾਲੇ ਗੁਰੂ ਦੀਆਂ ਔਰ ਟੀਚਰ ਦੀਆਂ ਝਿੜਕਾਂ ਅਤੇ ਤੁਹਾਨੂੰ ਕਹਿੰਦੇ ਕਿ ਵੱਡਿਆਂ ਦੀਆਂ ਗਾਲਾਂ ਅਤੇ ਘਿਓ ਦੀਆਂ, ਉਹ ਤਾਂ ਸਰ ਉਹਨਾਂ ਵੱਲੋਂ ਆਸ਼ੀਰਵਾਦ ਹੀ ਹੁੰਦਾ। ਦੇਖੋ ਜੀ, ਗੱਲਾਂ ਬਾਤਾਂ ਕਰਦਿਆਂ ਕਰਦਿਆਂ ਲਗਭਗ ਪੂਰੇ 1 ਘੰਟੇ ਦੀ ਸਮਾਪਤੀ ਹੋ ਚੱਲੀ ਹੈ, ਮੈਨੂੰ ਪਰ ਇੰਝ ਜਾਪਦਾ ਜਿਵੇਂ 10-15 ਮਿੰਟ ਹੀ ਆਪਾਂ ਨੂੰ ਗੱਲਾਂ ਬਾਤਾਂ ਕਰਦਿਆਂ ਨੂੰ ਹੋਏ ਹੋਣ ਜੀ ਜੀ ਜੀ। ਅਖੀਰ ਦੇ ਵਿੱਚ ਜਿਹੜੇ ਤੁਹਾਡੇ ਦੀਵਾਨੇ ਨੇ, ਜਿਹੜੇ ਤੁਹਾਨੂੰ ਇਸ ਵਕਤ ਵੇਖ ਰਹੇ ਨੇ, ਦੁਨੀਆਂ ਦੇ ਹਰ ਕੋਨੇ ਵਿੱਚ ਤੁਹਾਨੂੰ ਇਸ ਵਕਤ ਵੇਖਿਆ ਜਾ ਰਿਹਾ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ? ਸਰ ਮੈਂ ਇਹੀ ਕਹਿਣਾ ਚਾਹੁੰਦਾ ਕਿ ਸਭ ਤੋਂ ਪਹਿਲਾਂ ਕਿ ਮੈਂ ਉਹਨਾਂ ਸ਼ਹੀਦਾਂ ਦੇ ਚਰਨਾਂ ਦੇ ਵਿੱਚ ਨਤਮਸਤਕ ਹੁੰਦਾ ਜਿਨ੍ਹਾਂ ਦੀ ਵਜ੍ਹਾ ਨਾਲ ਅਸੀਂ ਆਜ਼ਾਦੀ ਦੀ ਫਿਜ਼ਾ 'ਚ ਘੁੰਮ ਰਹੇ ਹਾਂ, ਜਿਨ੍ਹਾਂ ਦੇ ਕਾਰਨ ਸਾਨੂੰ ਆਜ਼ਾਦੀ ਉਹਨਾਂ ਯੋਧਿਆਂ ਦੇ ਕਾਰਨ ਮਿਲੀ ਹੈ। ਉਹ ਸ਼ਹੀਦ ਸਾਡੇ ਕੋਲੋਂ ਇਹ ਤਵੱਕੋ ਰੱਖਦੇ ਆ ਕਿ ਬਸ ਇਤਨੀ ਸੀ ਬਾਤ, ਹਵਾਓਂ ਕੋ ਬਤਾਏ ਰੱਖਣਾ, ਰੌਸ਼ਨੀ ਹੋਗੀ ਚਿਰਾਗੋਂ ਕੋ ਜਲਾਏ ਰੱਖਣਾ, ਲਹੂ ਦੇ ਕਰ ਜਿਸ ਕੀ ਹਿਫਾਜ਼ਤ ਕੀ ਹੈ ਸ਼ਹੀਦੋਂ ਨੇ, ਐਸੇ ਤਿਰੰਗੇ ਕੋ ਸੀਨੇ ਸੇ ਲਗਾਏ ਰੱਖਣਾ। ਬਹੁਤ ਅੱਛਾ। ਸੋ ਉਸ ਤਿਰੰਗੇ ਨੂੰ ਮਾਣ ਸਨਮਾਨ ਹਮੇਸ਼ਾ ਆਪਾਂ ਦਿੰਦੇ ਰਹੀਏ ਉਸ ਮੁਲਕ ਨੂੰ ਜਿਸ ਮੁਲਕ ਦੇ ਆਪਾਂ ਵਸਨੀਕ ਹਾਂ, ਅਤੇ ਜਿੱਥੇ ਆ ਕੇ ਸਾਨੂੰ ਰੋਜ਼ੀ ਰੋਟੀ ਮਿਲ ਰਹੀ ਹੈ ਉੱਥੇ ਵੀ ਮਾਣ ਸਨਮਾਨ ਉਸ ਮੁਲਕ ਨੂੰ ਵੀ ਮਿਲਣਾ ਚਾਹੀਦਾ ਜਿੱਥੋਂ ਸਾਨੂੰ ਸਭ ਕੁਝ ਮਿਲ ਰਿਹਾ। ਸੋ ਬਾਕੀ ਤਹਿ ਦਿਲੋਂ ਤੁਹਾਡੇ ਸਾਰਿਆਂ ਲਈ ਕਿ ਇਸੇ ਤਰ੍ਹਾਂ
ਚੜ੍ਹਦੀ ਕਲਾ ਦੇ ਵਿੱਚ ਰਹੋ, ਮਾਲਕ ਵਾਹਿਗੁਰੂ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਰੱਖੇ ਔਰ ਹੱਸਦੇ ਹਸਾਉਂਦੇ ਰਹੋ। ਇਹ ਮੇਰੇ ਦਿਲੋਂ ਦੁਆ ਨਿਕਲਦੀ ਸਾਰਿਆਂ ਲਈ ਜੀ। ਸਾਡੀਆਂ ਸ਼ੁਭ ਇਸ਼ਾਵਾਂ, ਸ਼ੁਭ ਕਾਮਨਾਵਾਂ ਤੁਹਾਡੇ ਆਉਣ ਵਾਲੇ ਪ੍ਰੋਜੈਕਟਸ ਦੇ ਵਾਸਤੇ ਨੇ। ਫਿਰ ਕਿਤੇ ਰੱਬ ਨੇ ਮੁਲਾਕਾਤ ਕਰਾਈ, ਦਿਲ ਖੋਲ੍ਹ ਖੋਲ੍ਹ ਕੇ ਗੱਲਾਂ ਕਰਾਂਗੇ। ਸਤਿ ਸ਼੍ਰੀ ਅਕਾਲ ਜੀ। ਵਾਹ ਜੀ, ਸਤਿ ਸ਼੍ਰੀ ਅਕਾਲ ਦੋਸਤੋ। ਇਹ ਸੀ ਤੁਹਾਡਾ ਆਪਣਾ ਦੀਪਕ ਰਾਜਾ, ਜਿਸ ਨੇ ਬਹੁਤ ਸਾਰੀਆਂ ਗੱਲਾਂ ਬਾਤਾਂ ਹੱਸਦਿਆਂ ਹੱਸਦਿਆਂ ਉਹ ਕਹਿ ਦਿੱਤੀਆਂ ਜਿਹੜੇ ਸਾਡੇ ਤੁਹਾਡੇ ਆਉਣ ਵਾਲੇ ਦਿਨਾਂ ਵਿੱਚ ਕੰਮ ਆਉਣਗੀਆਂ। ਅੱਜ ਦੇ ਸਮੇਂ ਦੀ ਇੱਥੇ ਹੀ ਸਮਾਪਤੀ ਹੁੰਦੀ ਜਾ ਰਹੀ ਹੈ। ਜਾਣ ਤੋਂ ਪਹਿਲਾਂ ਇਹ ਗੱਲ ਮੈਂ ਤੁਹਾਨੂੰ ਜ਼ਰੂਰ ਕਹਿਣੀ ਚਾਹੁੰਦਾ ਕਿ ਕੋਈ ਗਿਲਾ ਹੋਵੇ, ਕੋਈ ਸ਼ਿਕਵਾ ਹੋਵੇ, ਕੋਈ ਸੁਝਾਅ ਹੋਣ, ਸਾਨੂੰ ਲਿਖ ਭੇਜਿਓ, ਅਸੀਂ ਉਡੀਕ ਵਿੱਚ ਰਹਾਂਗੇ। ਜ਼ਿੰਦਗੀ ਜ਼ਿੰਦਾਦਲੀ ਦਾ ਨਾਮ ਹੈ, ਇਹ ਯਾਦ ਰੱਖਿਆ ਕਰੋ। ਦਵਿੰਦਰ ਸਿੰਘ ਬੈਨੀਪਾਲ ਆ ਗਿਆ ਚਾਹੁੰਦਾ, ਵੇਖਦੇ ਰਹੋ ਪ੍ਰਾਈਮ ਏਸ਼ੀਆ, ਤੁਹਾਡਾ ਆਪਣਾ ਤੁਹਾਡੇ ਲਈ। ਸਤਿ ਸ਼੍ਰੀ ਅਕਾਲ।